जस टीवी देख रहे हो तुसीं, मैं केपी सिंह टू द पॉइंट वे तुहाडा स्वागत करता। देश के बहुत ही सीनियर वकील प्रशांत भूषण, जिन्हां दा जिक्र बहुत वड्डे मामलों के हुंदा, जिन्होंने 2G तक के मामले चुके है, इस वाला बहुत सारे अंदोलन है उन्हां दे विच इहना जिक्र हुंदा है। उन अंदोलन का जिक्र करने की जरूरत नहीं है कि, पर सवाल यह है प्रशांत भूषण का जिक्र क्यों हो रहा। प्रशांत भूषण ने 2 ट्वीट किए, उस ट्वीट तो बाद मामला सुप्रीम कोर्ट तक पहुँचा होया। सुप्रीम कोर्ट ने उन्होंने दोषी मनिया, मोहलत दी गई है, सोचा जाए विचारिया जाए, पर प्रशांत भूषण ने साफ कह दिता कि मैं माफ़ी नहीं मंगूंगा। तो जो ये कहा जाता है कि तुम अपने बयान बदल सकते हो, वो कहने इन्हें बदलाव नहीं हो सकता गा। जो बदलाव ना हो तो जो सुप्रीम कोर्ट के जज की टिप्पणी हो कि अपने 24 साल के करियर के उन्होंने कंटैंप ऑफ कोर्ट का कोई यहोजा फैसला नहीं सुनाया, जदों देश भर के सोशल मीडिया से मुहिम चलती पी हो, जदों कुछ लोग चुप रहते पे हो, तो जदों कुछ लोग कहते हो कि हम देखेंगे, उदों चर्चा करनी पैंती है। चर्चा भी करनी पैंती है कि सुशांत जिसका मामला कोर्ट विच है, अदालतों विच चल रहा है, जांच एजेंसियों को है, दुखद घटना हुई है वह, पर सुशांत जिनी बहस हो रही है प्रशांत ते किन्नी हो रही है, सवाल ये भी करना पड़ता है। असी इको सवाल वड्डा पुछांगे, प्रशांत दा ट्वीट किवें करिए ट्रीट। वड्डा सवाल इस डिबेट में यह पूछा जाएगा, सीनियर वकील प्रशांत भूषण के ट्वीट ने देश को किस ट्रैक पर खड़ा किया, इस सवाल पर बहस होगी। पैनल साडे नाल मौजूद हैगा, उन्होंने तारुफ फरारिया, SS चनी भारतीय जनता पार्टी के स्पोक्सपर्सन है, फॉर्मर IAS ने, फॉर्मर चीफ इनफॉर्मेशन कमिश्नर पंजाब ने, तो ये बड़े वड्डे अहुदियां ते रहे हैं, तो चंगी तरह समझते हैं कि कानून नू किस तरीके नाल देखना चाहिए, तो कानून दे विच रह के किस तरीके नाल काम करना चाहिए। तो सवाल प्रशांत भूषण का, तो इन्हां दी पार्टी की टिप्पणी होगी, क्योंकि जो सरकार के वकील उत्थे कमेंट करन, जो सरकार के वकील टिप्पणी करन, तो जो वो प्रशांत भूषण के हक में खड़े दिखाई देते, फिर इन्हों की टिप्पणी लाजमी है। चनी साहब बहुत स्वागत है सर, थोड़ा थैंक यू। राजीव गुदारा स्वराज इंडिया हरियाणा के इंचार्ज है, राजीव गुदारा खुद पंजाब ते हरियाणा हाई कोर्ट के वकील है। राजीव गुदारा ने प्रशांत भूषण का बहुत लंबा करियर भी देखिया, उन्होंने अंदोलन में उन्होंने शिरकत भी की है, तो प्रशांत भूषण की एक तरह नाल सीधी सीधी हमायत भी करते हुए हैं। वकील होने के नाते, एक पोलीटिकल पार्टी दे नाल जुड़े होने के नाते, तो प्रशांत भूषण नूं नेड़ियों वेखण दे नाते, राजीव गुदारा की टिप्पणी भी बहुत अहमियत रखती है। राजीव गुदारा सर बहुत स्वागत है सर तुहाडा भी। हरदीप सिंह किंगरा ये कांग्रेस के स्पोक्सपर्सन है, तो फॉर्मर IFS ने, तो फॉर्मर एडिशनल सैकटरी इन गौरमेंट ऑफ इंडिया, सरकार के कई वड्डे वड्डे अहुदियां ते तैनात रहे हैं, इन्हों भली भांत जानकारी हैगी है कि सरकार किस तरीके काम करती है, तो जो कोर्टा काम कर दी तो कोर्टा के उत्ते टिप्पणी है जी किस तरीके की जाती है, पर कंटैंप ऑफ कोर्ट किमें बनता है, ये कानून है जोड़ा, उस कानून को किड़े नज़रिए देखना चाहिए, यह सब कुछ इन्हें समझ की कोशिश करा कि कांग्रेस दिन की कमेंट होगा, वह भी इन्होंने तो लवेंगे जरूर। हरदीप सिंह किंगरा सर थोड़ा बहुत स्वागत है सर। सत श्री अकाल सार। सब तो पहला सवाल राजीव गुदारा थोड़े तो लेना चाहूँगा। राजीव गुदारा संखेप में पहले पहले कमेंट करियो, तो फिर उस तो बाद मैं डिबेट को थोड़ा ओपन करूँगा। राजीव गुदारा पहला सवाल तो मेरा, राजीव गुदारा प्रशांत भूषण के ट्वीट से तुसी लोग इन्ने क्यों मैं कहना भावुक भी हो गए हो, तो इन्ने ये भी हो गए हो कि प्रशांत भूषण के मामले में ना मीडिया कुछ बोलता पाया, ना पोलीटिकल पार्टीज कुछ बोल दिया पे। राजीव गुदारा तुसी एडे बड़े इल्जाम क्यों ला रहे हो? बर्बाद होगा दो लाइन पढ़ के सवा देना चाहना मैं, जो तो एक गल हो खड़े होना हर न्याय प्रिय बंद फर्ज बनता है खड़े होने कहा। मेरे एक ट्वीट नागरिक के रूप मेरे कर्तव्य का निर्वहन करने लई सी, इह अवमानना कंटैंप्ट दे दायरे तो बाहर ने, जे मैं इतिहास दे इस मोड़ ते नहीं बोलता तो मैं अपने कर्तव्य च असफल होवांगा, मैं किसी भी सजा नूं भोगण वास्ते तैयार हाँ जो कानूनन अदालत देगी, माफी मंगना मेरी ओर तो मेरी वलों अवमानना कंटैंप्ट दे समान होवेगा,
मेरे ट्वीट सद्भावनापूर्ण विश्वास दे नाल बोनाफाइड ओपिनियन सीगे। मैं कोई दया नहीं मंग रहा, ना उदारता दिखाने लिए कह रहा हाँ। जो भी सजा मिलेगी वह सहज स्वीकार होगी। उन्होंने गांधी के उस अंग्रेजा के टाइम से दिते बयान को दोहराते हुए कहा, मैं ना कोई माफी मंग रहा, मरसी की मंग नहीं कर रहा, मैं ना ही उदारता की मंग कर रहा। मैं जे ना बोलता तो गलत होना सी। ये पहली बार प्रशांत भूषण ने नहीं कहा। प्रशांत भूषण ने कई टीवी इंटरव्यूज भी कहा, कई थां बोलते हुए कहा कि इस देश के घटो घट उन्होंने लोगों जिन्हों के चपने आप गिणते जिन्हों को साधन ने, रोटी की चिंता नहीं, वैल सैटल्ड ने, पैसे की चिंता नहीं। घटो घट इस देश को बचाने वास्ते, इस देश के लोकतंत्र को बचाने वास्ते उन्होंने खुल के सामने आना चाहिए, सच बोलना चाहिए। वो कहते जे मेरे वर्गे बंदे ना बोलणगे तो इस देश के करोड़ों करोड़ों लोग जिन्हों को आवाज ही है नहीं, जिन्हें कोई सुनता नहीं, जिन्होंने कोई भी फड़ के पुलिस कुट सकता है, वह किवें बोलणगे। इस करके प्रशांत भूषण ने जो वड्डी गल कही, प्रशांत भूषण ने जो देश के जो हालात हो रहे थे उसके बारे गल की, जज साहब ने जज साहब भी उस जिन्होंने नोटिस दिता कंटैप्ट का एक एप्लीकेशन से जी कंप्लेट की कॉपी प्रशांत भूषण नहीं दी गई अज तक। उन्होंने जल्दबाजी के एक महीना भी नहीं लाया, पूरी प्रक्रियावान ध्वस्त करते हुए फैसले की सुनवाई कर ली। इस करके केपी सिंह जी इस टाइम पर असं भी ना बोलेंगे तो फिर जिमें सुप्रीम कोर्ट के चार जजा ने अच्छ अटोर्नी जनरल सरकार के जो अटोर्नी जनरल ने देश के अटोर्नी जनरल ने इस सरकार ने अपॉइंट किए ने के वेणुगोपाल जी, उन्होंने भी कोर्ट के कहा कि मेरे को चार जजा के बयान ने जो सुप्रीम कोर्ट तो रिटायर हुए हैं। तो मैं तुम्हें दसना चाहना कि ठीक उही गल जी प्रशांत भूषण कह रहे हैं वह भी कह चुके हैं। अटॉर्नी जनरल की गल भी जज साहब ने बेंच ने नहीं सुनी, जस्टिस मिश्रा ने उन्होंने बीचों रोक दिता। इन्ना ही नहीं, आप ना भुलीए कि ठीक यही गल 2018 जनवरी के सुप्रीम कोर्ट के चार सीनियर मोस्ट जजा ने जिन्होंने बाद च गोगोई साहब चीफ जस्टिस बने, उन्होंने प्रेस कॉन्फ्रेंस करके कहा कि इस देश की सुप्रीम कोर्ट के रोस्टर का मिसयूज हो रहा है, केस जिहड़े ने पोलिटिकली इस तरह के केस ने एक ही बेंच को जा रहे हैं, उसके बारे असी जे ना बोलेंगे तो इतिहास सानू माफ नहीं करेगा। जो चार जजा ने कहा सी वही प्रशांत भूषण ने भी कहा, वही असं सारे कह रहे हैं। तो हर बंदे नू कहना चाहिए, उस हर बंदे नू कहना चाहिए ठीक है, इस देश के व्यक्ति बारे नहीं, इस देश के लोकतंत्र बारे सोचता है, इस देश के बोलने की आजादी बारे सोचता है। उन्होंने सारे आवाज चुकनी चाहिए। अर्जी बदारा तुसी बहुत डिटेल में सारी गल दसी है। तुसी जस्टिस मिश्रा का भी जिक्र कर रहे, तुसी वेणुगोपाल का भी जिक्र कर लिया अटॉर्नी जनरल का। मेरा सवाल सी सर, तुसी मीडिया नू भी कटहरे च खड़ा कर रहे हो, तुसी उन्हां लोगों नू भी कटहरे च खड़ा कर रहे हो कि सुप्रीम कोर्ट के खिलाफ तुसी लोग बोलो। सर जिन्हां लोगों नू पता नहीं सुप्रीम कोर्ट के खिलाफ असीं किन्ना बोल सकते हैं, तुसी उन्हां लोगों नू भी कह रहे हो बोलो, किवें बोलणगे उह? सर सुप्रीम कोर्ट के खिलाफ नहीं, सुप्रीम कोर्ट के जज या सुप्रीम कोर्ट एज ए इंस्टीट्यूशन इस देश के संविधान के दायरों तो बाहर जाती है, तो सब नू बोलने की जरूरत है। इसे करके मैं कहा प्रशांत भूषण को मैं कोट किया, वो कहते कि बार बार कहते कि जेड़े बंदे को बोलने की क्षमता है, जेड़े समाज के स्टेटस ने जिन्हों को खाण पीन की कोई चिंता नहीं की, जेड़े सुरक्षित ने वो पहला बोलन। मीडिया के कम करने वाले बंदे जिवें अदालतों कम करने वाले वकील, प्रोफेसर, मीडिया के लोग, इंटलैक्चुअल, ये सारे उस कैटेगरी च आते हैं। पहला फर्ज बनता है ये बोलन, जे ये आपके आपके इतिहास के जी इन्हें भूमिका है उन्होंने अदा नहीं करेंगे तो इस देश का नागरिक, इस देश के लोगों सानू यह नहीं समझना चाहिए कि कुछ समझते नहीं। वो प्राइमरली नहीं बोल रहे, उन्होंने होर चिंतावान बहुत ने, परंतु उन्होंने बार बार दस्या कि वो बोल रहे हैं देश की आजादी के विच। जो कुछ बंदे अंग्रेजों को माफी मांग रहे थे उदो भी इस देश के लोग आम लोग जेलों जाने तैयार बैठे से, जेलों भर देंगे से, लगातार लड़ाई के लगे से। इस करके प्राइमरी रोल उन्होंने करना पड़ेगा, जो अपने आप इंटलैक्चुअल कहते हैं, जेडे साडी तरह इतने टीवी पर आके बोलते हैं, जेडे वकील ने, जेडे बाकी थां ते काम करते हैं, मीडिया के लोग ने, ये ना बोलणगे ते लोगों ने ते बोलना ही है। ठीक, क्यों? ठीक। क्योंकि जे ये सिस्टम हो गया, लोकतंत्र का कहण हो गया, ते बोलने की आजादी का कहण हो गया, ते लोग जे आम लोग ने उन्होंने अधिकारों का भी हत्या हो जानी है। आप ना भुलीए कि सुप्रीम कोर्ट के जो ट्वीट प्रशांत भूषण ने सुप्रीम कोर्ट बाबत किया जो लॉकडाउन वाला, वो किस गल इंडीकेट करता सी? लॉकडाउन सीगा जे माइग्रेंट लेबर से सड़कों से तुर रहे थे हजार लखा की गिणती, एक मामला सुप्रीम कोर्ट के आया। सुप्रीम कोर्ट के आने तो बाद इस सरकार के सोलिसिटर जनरल तुषार मेहता ने कहा हुण सड़क के उत्ते कोई बंदा नहीं गा, सबनों पहुंचा दिता गया, कोर्ट ने केस खत्म कर दिता, क्योंकि उत्ते उस दे बयान तो बाद कोई बहस ही नहीं हो रही थी। यही वीडियो कॉन्फ्रेंसिंग का दिक्कत है, असं भी वेख रहे हैं कि जो असं डिबेट करते हैं या इस तरह वीडियो कॉन्फ्रेंसिंग केस करते हैं कितनी मुश्किल आती है। उस तो बाद
ਉੱਥੇ ਸੁਪਰੀਮ ਕੋਰਟ ਨੇ ਲਾਸਟ ਗੱਲ ਸਰ ਉਸੇ ਸੁਪਰੀਮ ਕੋਰਟ ਨੇ ਸੰਗਿਆਨ ਲਿਆ ਸੋ ਆਰਡਰ ਨੋਟਿਸ ਲਿਆ ਜਜਾਂ ਨੇ ਕਿ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਸੜਕਾਂ ਤੇ ਆਪਦੀ ਜ਼ਿੰਦਗੀ ਨੂੰ ਰੋੜਨ ਵਾਸਤੇ ਮਜਬੂਰ ਕੀਤੇ ਜੇ ਗਏ ਨੇ ਉਹਨਾਂ ਦੀ ਗੱਲ ਸੁਣੀ ਜਾਏਗੀ ਪਰ ਉਸੇ ਕੋਰਟ ਨੇ ਤੁਸ਼ਾਰ ਮਹਿਤਾ ਨੂੰ ਨਹੀਂ ਪੁੱਛਿਆ ਕਿ ਉਦੋਂ ਤੁਸੀਂ ਝੂਠ ਕਿਉਂ ਬੋਲਿਆ ਸੀ ਤੁਹਾਡੇ ਬਿਆਨ ਦਿਨ ਦੇ ਟਾਈਮ ਦੇਣ ਤੋਂ ਬਾਅਦ ਵੀ ਲੋਕ ਸੜਕਾਂ ਤੇ ਸੀ ਤੇ ਤੁਸੀਂ ਕੋਰਟ ਨੂੰ ਗੁੰਮਰਾਹ ਕੀਤਾ ਠੀਕ ਹੈ ਸਰ ਠੀਕ ਹੈ ਕੰਟੈਂਟ ਉਹ ਆਉਂਦੀ ਹੈ ਜਦੋਂ ਕੋਰਟ ਦੇ ਵਿੱਚ ਕੋਈ ਇਸ ਤਰ੍ਹਾਂ ਝੂਠ ਬੋਲਦਾ ਹੈ ਠੀਕ ਹੈ ਸਰ ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ ਬਾਕੀ ਮਹਿਮਾਨਾਂ ਨਾਲ ਵੀ ਗੱਲਬਾਤ ਹੋਊਗੀ ਪ੍ਰਸ਼ਾਂਤ ਦਾ ਟਵੀਟ ਕਿਵੇਂ ਕਰੀਏ ਟ੍ਰੀਟ ਇਹ ਬਹੁਤ ਵੱਡਾ ਸਵਾਲ ਹੈ ਇਸ ਸਵਾਲ ਦੇ ਨਾਲ ਇਹ ਵੀ ਸਮਝਣਾ ਪਵੇਗਾ ਕਿ ਦਲੀਲਾਂ ਕਿਹੜੀਆਂ ਦਿੱਤੀਆਂ ਗਈਆਂ ਇਹ ਵੀ ਸਮਝਣਾ ਪਵੇਗਾ ਕਿ ਅਪਮਾਨ ਤੇ ਆਲੋਚਨਾ ਵਿੱਚ ਫਰਕ ਹੈ ਜਿਹੜਾ ਉਹ ਕਿਵੇਂ ਤੈਅ ਹੋਵੇਗਾ ਕੰਟੈਂਪਟ ਆਫ ਕੋਰਟ ਹੁੰਦਾ ਕੀ ਹੈ ਇਸ ਨੂੰ ਸਮਝਣਾ ਪਵੇਗਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਸੰਜੀਦਾ ਚਰਚਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਸਵਾਲ ਇੰਨਾ ਛੋਟਾ ਨਹੀਂ ਕਿ ਪ੍ਰਸ਼ਾਂਤ ਭੂਸ਼ਣ ਤੱਕ ਸੀਮਤ ਹੋ ਜਾਵੇ ਇਹ ਸਵਾਲ ਲੋਕਤੰਤਰ ਨਾਲ ਜੁੜਿਆ ਹੋਇਆ ਸਾਡੇ ਤੁਹਾਡੇ ਸਭ ਨਾਲ ਜੁੜਿਆ ਹੋਇਆ ਇਸੇ ਕਰਕੇ ਹੀ ਪੁੱਛ ਰਹੇ ਹਾਂ ਪ੍ਰਸ਼ਾਂਤ ਦਾ ਟਵੀਟ ਕਿਵੇਂ ਕਰੀਏ ਟ੍ਰੀਟ ਵੱਡਾ ਸਵਾਲ ਸੀ ਇਹ ਪੁੱਛ ਰਹੇ ਇਸ ਡਿਬੇਟ ਵਿੱਚ ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ ਦੇ ਟਵੀਟ ਨੇ ਦੇਸ਼ ਨੂੰ ਕਿਹੜੇ ਟਰੈਕ 'ਤੇ ਖੜਾ ਕੀਤਾ ਚੰਨੀ ਸਾਹਿਬ ਅਰਜੀਤ ਗੁਜ਼ਾਰਾਹਰਾ ਦਾ ਪੱਖ ਅਸੀਂ ਬਹੁਤ ਡਿਟੇਲ ਵਿੱਚ ਲਿਆ ਕਿਉਂਕਿ ਇਸ ਡਿਬੇਟ ਦੀ ਇਹ ਲੋੜ ਸੀਗੀ ਚੰਨੀ ਸਾਹਿਬ ਬਹੁਤ ਸੰਖੇਪ ਵਿੱਚ ਤੁਸੀਂ ਮੈਨੂੰ ਜਵਾਬ ਦੇ ਸਕਦੇ ਹੋ ਅਟਾਰਨੀ ਜਨਰਲ ਜਦੋਂ ਉੱਥੇ ਗੱਲ ਕਹਿਣ ਕਿ ਪ੍ਰਸ਼ਾਂਤ ਭੂਸ਼ਣ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ ਬੀਜੇਪੀ ਦੀ ਜਾਂ ਕੇਂਦਰ ਸਰਕਾਰ ਦੀ ਸਟੇਟਮੈਂਟ ਅਸੀਂ ਕਿਸ ਤਰੀਕੇ ਨਾਲ ਸਮਝੀਏ ਚੰਨੀ ਸਾਹਿਬ ਕੇਪੀ ਜੀ ਗੱਲ ਇਹ ਹੈਗੀ ਹੈ ਕਿ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਮੇਰੇ ਕੋ ਪੈਨਲਿਸਟ ਔਰ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ ਔਰ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਂਤ ਭੂਸ਼ਣ ਜੀ ਹੈਗੇ ਨੇ ਇਹ ਬਹੁਤ ਹੀ ਸਤਿਕਾਰਯੋਗ ਔਰ ਮੰਨੇ ਪਰਮੰਨੇ ਸੀਨੀਅਰ ਐਡਵੋਕੇਟ ਨੇ ਸੁਪਰੀਮ ਕੋਰਟ ਦੇ ਔਰ ਬਹੁਤ ਮੂਵਮੈਂਟਸ ਦੇ ਨਾਲ ਜੁੜੇ ਹੋਏ ਨੇ ਚਾਹੇ ਸਵਰਾਜ ਇੰਡੀਆ ਹੈ ਚਾਹੇ ਅੰਨਾ ਹਜ਼ਾਰਾ ਜੀ ਦੀ ਸੀਗੀ ਔਰ ਬਹੁਤ ਦੇਣ ਹੈ ਇਹਨਾਂ ਦੀ ਸਮਾਜ ਨੂੰ ਔਰ ਬੜਾ ਅੱਛਾ ਰੁਤਬਾ ਹੈਗਾ ਇਹਨਾਂ ਦਾ ਮੈਂ ਇਸ ਗੱਲ ਨੂੰ ਭਲੀ ਭਾਂਤ ਮੰਨਦਾ ਹੈਗਾ ਉਹ ਸਾਰੇ ਮੰਨ ਪਰ ਗੱਲ ਜਿਹੜੀ ਅਸਲੀ ਹੈਗੀ ਉਹ ਇਹ ਹੁੰਦੀ ਹੈ ਕਿ ਜਿਹੜੀ ਕੰਟੈਂਪਟ ਹੁੰਦੀ ਹੈ ਨਾ ਕੰਟੈਂਪਟ ਦੇ ਵਿੱਚ ਇਟਸ ਓਨਲੀ ਐਂਡ ਓਨਲੀ ਬਿਟਵੀਨ ਦੀ ਕੰਟੈਮਨਰ ਐਂਡ ਦਾ ਕੋਰਟ ਇਹਦੇ 'ਚ ਤੀਜਾ ਬੰਦਾ ਕੋਈ ਨਹੀਂ ਹੁੰਦਾ ਉਹ 'ਚ ਪਾਰਟੀ ਕੋਈ ਨਹੀਂ ਹੁੰਦੀ ਸਿਰਫ ਕੰਟੈਮਨਰ ਔਰ ਕੋਰਟ ਦੇ ਵਿਚਲਾ ਮਸਲਾ ਹੁੰਦਾ ਅਤੇ ਜੇ ਮੈਂ ਇੱਕ ਜ਼ਰੂਰ ਕਹਾਂਗਾ ਦੇਖੋ ਇੱਕ ਆਲੋਚਨਾ ਹੁੰਦੀ ਹੈ ਇੱਕ ਮੈਂ ਕਹਾਂਗਾ ਗਾਲੀ ਹੁੰਦੀ ਹੈ ਜੇ ਤੁਸੀਂ ਇੱਕ ਕਿਸੇ ਬੰਦੇ ਨੂੰ ਦੀ ਆਲੋਚਨਾ ਕਰਦੇ ਆ ਉਹਨੂੰ ਕਿਉਂਕਿ ਜਿਹੜੇ ਜੱਜਿਸ ਨੇ ਉਹਨਾਂ ਨੇ ਵੀ ਸਾਰੀ ਉਮਰ ਆਲੋਚਨਾ ਵੀ ਦੇਖੀ ਹੁੰਦੀ ਹੈ ਕੇਸਿਸ ਵੀ ਕੀਤੇ ਹੁੰਦੇ ਨੇ ਬਾਹਰ ਔਰ ਕੋਰਟ ਦਾ ਰਿਲੇਸ਼ਨਸ਼ਿਪ ਵੀ ਦੇਖਿਆ ਹੁੰਦਾ ਹੈ ਉਹਨਾਂ ਦੀ ਟੋਲਰੈਂਸ ਵੀ ਬੜੀ ਹੁੰਦੀ ਹੈ ਉਹ ਜਲਦੀ ਕੀਤਿਆਂ ਨਹੀਂ ਕੋਈ ਇਹੋ ਜਿਹਾ ਸੂਓ ਮੋਟਰ ਨੋਟਿਸ ਲੈਂਦੇ ਜਾਂ ਕੋਈ ਇੱਦਾਂ ਦੇ ਫੈਸਲੇ ਕਰਦੇ ਜਾਂ ਇੱਦਾਂ ਦੀ ਪ੍ਰਾਇਰਟੀ ਦੇ ਕੇਸਿਸ ਨੂੰ ਸੁਣਦੇ ਪਰ ਜਦੋਂ ਅਸੀਂ ਇਹ ਸਮਝ ਲਈਏ ਵੀ ਸ਼ਾਇਦ ਸਾਨੂੰ ਹੀ ਹੱਕ ਹੈ ਹਰ ਚੀਜ਼ ਦਾ ਆਪੇ ਹੀ ਅਸੀਂ ਵਕੀਲ ਹੈ ਆਪੇ ਹੀ ਅਸੀਂ ਜੱਜ ਹੈ ਸਾਨੂੰ ਪਤਾ ਵੀ ਕਿਹੜੀ ਚੀਜ਼ ਅਸੀਂ ਠੀਕ ਕਹਿ ਰਹੇ ਹਾਂ ਕਿਹੜੀ ਚੀਜ਼ ਨਹੀਂ ਠੀਕ ਕਹਿ ਰਹੇ ਔਰ ਉਹਦੇ ਵਿੱਚ ਜਦੋਂ ਅਸੀਂ ਸਕੈਂਡਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਹਾਂ ਇੱਥੋਂ ਤੱਕ ਅਸੀਂ ਸਟੇਟਮੈਂਟ ਦਿੰਦੇ ਹਾਂ ਕਿ ਪਿਛਲੇ ਚਾਰ ਜਿਹੜੇ ਚੀਫ ਜਸਟਿਸ ਸੀਗੇ ਉਹਨਾਂ ਨੇ 6 ਸਾਲਾਂ ਦੇ ਵਿੱਚ ਡੈਮੋਕ੍ਰੇਸੀ ਦਾ ਨੂੰ ਡਿਸਟਰੋਏ ਕੀਤਾ ਹੈ ਮਤਲਬ ਵੇਲੇ ਵੇਲੇ ਸਿਰ ਕੋਈ ਬਣਦਾ ਕ੍ਰਿਟਿਸਿਜ਼ਮ ਦੇਣਾ ਬਹੁਤ ਅੱਛੀ ਗੱਲ ਹੈ ਦੇਣਾ ਵੀ ਚਾਹੀਦਾ ਹੈ ਔਰ ਸਾਡੇ ਪਿਲਰਸ ਨੇ ਜਿਹੜੇ 4 ਪਿਲਰ ਨੇ ਪ੍ਰੈਸ ਹੈ ਜੁਡੀਸ਼ਰੀ ਹੈ ਐਗਜ਼ੀਕਿਊਟਿਵ ਹੈ ਲੈਜਿਸਲੇਚਰ ਹੈ ਉਹ ਸਾਰੇ ਬਰਾਬਰ ਦੇ ਹੈਗੇ ਨੇ ਔਰ ਜੇ ਅਸੀਂ ਕਿਸੇ ਦੀ ਕੰਸਟਰਕਟਿਵ ਗੱਲ ਕਰੀਏ ਉਹ ਹੋਰ ਗੱਲ ਹੈ ਜੇ ਅਸੀਂ ਕਿਉਂਕਿ ਚੰਗੇ ਸ਼ਬਦਾਂ ਦੇ ਵਿੱਚ ਵੀ ਤੁਸੀਂ ਬਹੁਤ ਸੀਰੀਅਸ ਨੇਚਰ ਦਾ ਦੀ ਆਲੋਚਨਾ ਕਰ ਸਕਦੇ ਔਰ ਬਹੁਤ ਘੱਟ ਸ਼ਬਦਾਂ ਦੇ ਵਿੱਚ ਤੁਸੀਂ ਕਿਸੇ ਨੂੰ ਖਾਸ ਕਰਕੇ ਜਿਹੜੇ ਜੁਡੀਸ਼ਰੀ ਹੈਗੀ ਹੈ ਉਹਨਾਂ ਨੂੰ ਤੁਸੀਂ ਮਤਲਬ ਰਿਵਿਊ ਕਰ ਸਕਦੇ ਸੋ ਮੈਂ ਇਹ ਸਮਝਿਆ ਕਿ ਜਿੱਥੋਂ ਤੱਕ ਸਰਕਾਰ ਦੀ ਗੱਲ ਹੈਗੀ ਹੈ ਉਹ ਤਾਂ ਜਿਹੜੇ ਅਟਾਰਨੀ ਜਨਰਲ ਹੈਗੇ ਉਹਨਾਂ ਨੇ ਵੀ ਕਹਿਤਾ ਹੈਗਾ ਕਿ ਪ੍ਰਸ਼ਾਂਤ ਭੂਸ਼ਣ ਜੀ ਨੂੰ ਕੋਈ ਸਜ਼ਾ ਨਾ ਸੁਣਾਈ ਜਾਵੇ ਔਰ ਬੜਿਆ ਸਰਕਾਰ ਨਹੀਂ ਚਾਹੁੰਦੀ ਕੋਈ ਇਹੋ ਜਿਹੀ ਗੱਲ ਪਰ ਇਹ ਜਿਹੜੀ ਮੈਟਰ ਹੈਗੀ ਅਲਟੀਮੇਟਲੀ ਇਹ ਕੋਰਟ ਔਰ ਕੰਟੈਮਨਰ ਦੇ ਵਿੱਚ ਹੈ ਔਰ ਮੈਂ ਇੱਕ ਹੋਰ ਕੇਸ ਦੀ ਜ਼ਿਕਰ ਕਰਾਂਗਾ ਅਰੁਣਾਦਿਤੀ ਰਾਏ ਦਾ ਕੇਸ ਸੀਗਾ ਜਿਹੜੇ ਜਿਹਨਾਂ ਨੇ ਬੁੱਕਰ ਪ੍ਰਾਈਜ਼ ਲਿਆ ਹੈਗਾ ਉਹਦੇ ਵਿੱਚ ਵੀ ਜਿਹੜੇ ਬਾਕੀ ਦੇ ਬੰਦੇ ਸੀਗੇ ਉਹ ਛੱਡ ਦਿੱਤੇ ਗਏ ਸੀ ਪਰ ਜਿਹੜਾ ਉਹਨਾਂ ਨੇ ਖੁਦ ਐਫੀਡੇਵਿਟ ਫਾਈਲ ਕੀਤਾ ਸੀਗਾ ਉਹਦੀਆਂ ਇੰਪੂਟੇਸ਼ਨ ਇਸ ਤਰ੍ਹਾਂ ਦੀਆਂ ਸੀਗੀਆਂ ਕਿ ਉਹਨਾਂ ਨੂੰ ਅਲਟੀਮੇਟਲੀ ਕੋਰਟ ਨੇ ਕ੍ਰਿਮੀਨਲ ਕੰਟੈਂਪਟ ਵਿੱਚ ਗਿਲਟੀ ਹੋਲਡ ਕੀਤਾ ਔਰ ਉਹਨਾਂ ਨੂੰ ਚੰਨੀ ਸਾਹਿਬ ਮੈਨੂੰ ਇੱਕ ਚੀਜ਼ ਸਾਫ਼ ਕਰ ਦਿਓ ਤੁਸੀਂ ਬੀਜੇਪੀ ਦੇ ਬੁਲਾ ਰਹੇ ਹੋ ਸਰ ਬੜੇ ਸੀਨੀਅਰ ਹੋ ਤੁਸੀਂ ਬੜੇ ਅਫਸਰ ਵੀ ਰਹੇ ਹੋ ਸਰ ਸਵਾਲ ਇਹ ਹੈਗਾ ਕਿ ਤੁਸੀਂ ਪ੍ਰਸ਼ਾਂਤ ਭੂਸ਼ਣ ਦੀ ਸਜ਼ਾ ਦੇ ਖਿਲਾਫ ਹੋ ਪਰ ਪ੍ਰਸ਼ਾਂਤ ਭੂਸ਼ਣ ਨੇ ਜੋ ਕੀਤਾ ਉਹ ਗਲਤ ਕੀਤਾ ਬੀਜੇਪੀ ਦੀ ਲਾਈਨ ਹੈ ਹਾਂ ਬਿਲਕੁਲ ਮੈਂ ਇਹ ਕਹਿੰਦਾ ਕਿ ਕੋਰਟ ਨੇ ਵੀ ਕਿਹਾ ਕਿ ਤੁਸੀਂ ਲੀਗਲ ਬ੍ਰੇਨ ਯੂਜ਼ ਨਾ ਕਰੋ
ਤੁਸੀਂ ਆਪਣੇ ਥਰਮੇ ਦੇ ਨਾਲ ਆਪਣੇ ਵਕੀਲ ਦੇ ਨਾਲ ਬੈਠ ਕੇ ਗੱਲ ਕਰੋ ਔਰ ਤੁਸੀਂ ਰੀਕਨਸੀਡਰ ਕਰੋ ਆਪਣੀ ਸਟੇਟਮੈਂਟ। ਮੇਰਾ ਖਿਆਲ ਜਿਹੜਾ ਉਹਨਾਂ ਨੇ ਮੈਸੇਜ ਦੇਣਾ ਸੀ ਚਲਾ ਗਿਆ ਮੈਸੇਜ, ਜੇ ਹੁਣ ਰੀਕਨਸੀਡਰ ਕਰ ਲੈਣ ਔਰ ਮਾਮਲੇ ਨੂੰ ਕੋਰਟ ਵੀ ਚਾਹੁੰਦੀ ਹੈ ਵੀ ਅਸੀਂ ਨਾ ਇਹਨੂੰ ਅੱਗੇ ਵਧਾਈਏ ਔਰ ਜਿਹੜਾ ਬਾਹਰ ਔਰ ਤੁਸੀਂ ਚਾਹੁੰਦੇ ਹੋ ਚੰਨੀ ਸਾਹਿਬ ਕਿ ਪ੍ਰਸ਼ਾਂਤ ਭੂਸ਼ਣ ਮਾਫੀ ਮੰਗ ਲੈਣ ਚੰਨੀ ਸਾਹਿਬ? ਨਹੀਂ ਮਾਫੀ ਨਹੀਂ, ਮਾਫੀ ਦੀ ਉਹ ਕਹਿੰਦੇ ਵਿਥਡਰਾਅ ਕਰ ਲਓ ਤੁਸੀਂ ਮਾਫੀ ਜਿਹੜਾ ਹੈਗਾ ਉਹਦੇ, ਯਾਨੀ ਕਿ ਤੁਸੀਂ ਚਾਹੁੰਦੇ ਹੋ ਕਿ ਪ੍ਰਸ਼ਾਂਤ ਭੂਸ਼ਣ ਨੂੰ ਕੁਝ ਪਛਤਾਵਾ ਹੋਵੇ ਜਿਵੇਂ ਜਸਟਿਸ ਕਹਿ ਰਹੇ ਆ? ਦੇਖੋ ਗੱਲ ਇਹ ਹੈਗੀ ਹੈ ਕਿ ਜਦੋਂ ਇੰਨੇ ਬੰਦੇ ਕਹਿੰਦੇ ਆਪਾਂ ਦੇਖੋ ਜਿਹੜੇ ਬੰਦੇ ਰਿਟਾਇਰ ਹੋ ਗਏ ਉਹਨਾਂ ਨੂੰ ਵਿੱਚ ਸਰ ਇਹ ਵੀ ਰਿਟਾਇਰ ਹੋਣ ਵਾਲੇ ਆ, ਇਹਨਾਂ ਦੇ ਵੀ ਦਿਨ ਥੋੜੇ ਹੀ ਆ ਰਿਟਾਇਰ ਹੋਣ ਵਾਲੇ ਵੀ, ਇਹ ਤਾਂ ਅਜੇ ਵਰਕਿੰਗ ਨੇ। ਪਰ ਜੇ ਅਸੀਂ ਇੰਪੂਟੇਸ਼ਨ ਇਸ ਤਰ੍ਹਾਂ ਦੀਆਂ ਕਰਦੇ ਹੈਗੇ ਆ ਉਹ ਮੇਰੇ ਮੁਤਾਬਕ ਡਿਜ਼ਾਇਰੇਬਲ ਨਹੀਂ ਹੈਗੀਆਂ। ਅੱਜ ਤੁਸੀਂ ਤੁਸੀਂ ਲੋਕ ਮੈਨੂੰ ਮੈਨੂੰ ਇਹ ਪਤਾ ਵੀ ਖੁੱਲ ਮੈਂ ਆ ਰਿਹਾ ਗੁਦਾਰਾ ਸਾਹਿਬ ਆ ਰਿਹਾ ਗੁਦਾਰਾ ਸਾਹਿਬ ਇੱਕ ਮਿੰਟ ਗੁਦਾਰਾ ਸਾਹਿਬ ਇੱਕ ਮਿੰਟ ਆ ਰਿਹਾ ਗੁਦਾਰਾ ਸਾਹਿਬ ਇੱਕ ਮਿੰਟ ਆ ਰਿਹਾ ਮੈਨੂੰ ਇਹ ਲੱਗਦਾ ਕਿ ਅੱਜ ਤੁਸੀਂ ਲੋਕ ਵੀ ਖੁੱਲ੍ਹ ਕੇ ਨਹੀਂ ਬੋਲੋਗੇ ਬਿਟਵੀਨ ਦੇ ਲਾਈਨਸ, ਮੈਨੂੰ ਮੈਨੂੰ ਪੁੱਛ ਸਮਝਣਾ ਪਊਗਾ ਕਿ ਹੋ ਕੀ ਰਿਹਾ। ਚੰਨੀ ਸਾਹਿਬ ਇੱਦਾਂ ਹੀ ਆ ਨਾ? ਨਹੀਂ ਨਹੀਂ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਤਾਂ ਜੇ ਮੈਟਰ ਸਬ ਜੂਡਿਸ ਹੈਗਾ ਸੁਪਰੀਮ ਕੋਰਟ ਦੇ ਥ੍ਰੀ ਜਿਹੜੇ ਠੀਕ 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 ਹੈ ਸਰ ਠੀਕ ਹੈ। ਕਿੰਗਰਾ ਸਾਹਿਬ, ਕਿੰਗਰਾ ਸਾਹਿਬ ਬਤੌਰ ਕਾਂਗਰਸੀ ਪਹਿਲੀ ਪਹਿਲੀ ਟਿੱਪਣੀ ਤੁਹਾਡੀ ਕੀ ਹੈ? ਦੇਖੋ ਮੈਂ ਤੁਹਾਨੂੰ ਸ਼ੁਰੂ ਤੋਂ ਕਰਦਾਂਗਾ, ਜਦੋਂ ਸਰਦਾਰ ਪ੍ਰਤਾਪ ਸਿੰਘ ਕਹਿਰੋਂ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਜੁਡੀਸ਼ਰੀ ਅਤੇ ਐਗਜੈਕਟਿਵ ਇਕੱਠੇ ਹੁੰਦੇ ਸੀ ਅਤੇ ਇੱਕ ਨਵੇਂ ਯੰਗ ਜੱਜ ਸੀ ਜਸਟਿਸ ਚੀਮਾ। ਜਸਟਿਸ ਚੀਮਾ ਸਰਕਟ ਹਾਊਸ ਅੰਮ੍ਰਿਤਸਰ ਦੇ ਵਿੱਚ ਲਾਈਨ ਦੇ ਵਿੱਚ ਖੜ੍ਹੇ ਸੀ ਕਿਉਂਕਿ ਜੱਜਾਂ ਨੂੰ ਵੀ ਜਾਣਾ ਪੈਂਦਾ ਜਦੋਂ ਮੁੱਖ ਮੰਤਰੀ ਆਉਂਦਾ ਸੀ ਸਰਕਟ ਹਾਊਸ ਦੇ ਵਿੱਚ। ਅਤੇ ਉਹ ਤੁਰਦੇ ਆਏ ਤਾਂ ਚੀਮਾ ਸਾਹਿਬ ਕੋਲ ਜਦੋਂ ਆ ਕੇ ਖੜ੍ਹੇ ਤਾਂ ਉਹਨਾਂ ਨੇ ਕਿਹਾ ਕਿ ਬਈ ਤੁਸੀਂ ਕੌਣ ਹੋ? ਤਾਂ ਉਹਨਾਂ ਨੇ ਕਿਹਾ ਮੈਂ ਨਵਾਂ ਜੱਜ ਇੱਥੇ ਅਪੁਆਇੰਟ ਹੋਇਆ। ਅਤੇ ਜਸਟਿਸ ਚੀਮਾ ਦੇ ਮੋਢੇ 'ਤੇ ਹੱਥ ਰੱਖ ਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਆਖਿਆ, ਕਹਿੰਦਾ ਦੇਖੋ ਨਾ ਤਾਂ ਲੋਕਾਂ ਨੂੰ ਐਗਜੈਕਟਿਵ ਦੇ ਇਤਬਾਰ ਹੈ ਅਤੇ ਨਾ ਪੋਲੀਟੀਸ਼ੀਅਨ ਦੇ ਇਤਬਾਰ ਹੈ ਅਤੇ ਨਾ ਹੀ ਲੈਜਿਸਲੇਚਰ ਦੇ ਇਤਬਾਰ ਹੈ ਅਤੇ ਨਾ ਹੀ ਕਹਿੰਦਾ ਤੁਹਾਡੇ 'ਤੇ ਰਹਿਣਾ, ਜਿੰਨਾ ਮਰਜ਼ੀ ਖਿੱਚੋ ਜੱਜ ਸਾਹਿਬ ਇਹਨੂੰ ਖਿੱਚ ਕੇ ਲੈ ਚੱਲੋ। ਇਹ ਮੈਨੂੰ ਜਸਟਿਸ ਚੀਮਾ ਨੇ ਆਪ ਸੁਣਾਈ ਗੱਲ, ਇਹ ਮੈਂ ਉਹਨਾਂ ਨੂੰ ਕੋਟ ਕਰਦਾ। ਸੋ ਜੁਡੀਸ਼ਰੀ ਦੇ ਵਿੱਚ ਦੇਖੋ ਆਲੋਚਨਾ, ਜੇ ਪ੍ਰਸ਼ਾਂਤ ਭੂਸ਼ਣ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਯੂਨਾਈਟਿਡ ਨੇਸ਼ਨ ਨੇ ਇੱਕ ਕਮੇਟੀ ਬਣਾਈ ਸੀ ਐਂਟੀ ਕਰਪਸ਼ਨ ਵਾਸਤੇ, ਉਹਦੇ 'ਚ ਪ੍ਰਸ਼ਾਂਤ ਭੂਸ਼ਣ ਵੀ ਮੈਂਬਰ ਸੀ ਅਤੇ ਮੈਂ ਵੀ ਮੈਂਬਰ ਸੀ। ਉਹਦੀ ਜਿਹੜੀ ਰਿਪੋਰਟ ਹੈ ਇੰਟਰਨੈਟ ਦੇ ਉੱਤੇ ਅਵੇਲੇਬਲ ਹੈਗੀ ਹੈ। ਮੈਂ ਇਹਨਾਂ ਨੂੰ ਬੜਾ ਪੁਰਾਣਾ ਜਾਣਦਾ, ਬੜੇ ਸੰਜੀਦਗੀ ਨਾਲ ਗੱਲ ਕਰਨ ਵਾਲੇ ਬੰਦੇ ਨੇ, ਕੋਈ ਓਫੈਂਡਡ ਕਿਸੇ ਨੂੰ ਓਫੈਂਸ ਨਹੀਂ ਕਰ ਸਕਦੇ, ਓਫੈਂਡ ਨਹੀਂ ਕਰ ਸਕਦੇ ਇਹ। ਸੋ ਇਹਨਾਂ ਨੇ ਜੋ ਕਿਹਾ ਉਹਨੂੰ ਲੈਣਾ ਚਾਹੀਦਾ ਸੀ ਕੋਰਟ ਕਚਹਿਰੀ ਨੂੰ ਆਲੋਚਨਾ ਦੇ ਤੌਰ ਦੇ ਉੱਤੇ। ਤੁਸੀਂ ਦੇਖੋ, ਜੇ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਚੀਫ ਜਸਟਿਸ ਵਾਰੰਟ ਆਫ ਪ੍ਰੈਜ਼ੀਡੈਂਸ ਦੇ ਮੁਤਾਬਕ 6 ਨੰਬਰ ਤੇ ਆਉਂਦੇ ਆ। ਚੀਫ ਜਸਟਿਸ ਜਦੋਂ ਰਿਟਾਇਰ ਹੋ ਜਾਂਦੇ ਆ ਮੈਂਬਰ ਪਾਰਲੀਮੈਂਟ ਬਣ ਜਾਂਦੇ ਆ, ਜਦੋਂ ਮੈਂਬਰ ਪਾਰਲੀਮੈਂਟ ਬਣ ਜਾਂਦੇ ਆ ਤਾਂ ਉਹਨਾਂ ਦਾ ਵਾਰੰਟ ਆਫ ਪ੍ਰੈਜ਼ੀਡੈਂਸ ਦੇ ਵਿੱਚ ਨੰਬਰ 21 ਆ ਜਾਂਦਾ। ਤੁਸੀਂ ਦੱਸੋ ਇਹ ਐਕਸੈਪਟ ਕਰਨਾ ਚਾਹੀਦਾ ਕਿਸੇ ਵੀ ਚੀਫ ਜਸਟਿਸ ਨੂੰ? ਕੀ ਮੈਂਬਰ ਪਾਰਲੀਮੈਂਟ ਐਕਸੈਪਟ ਕਰਨਾ ਚਾਹੀਦਾ? ਜੇ ਉਹਨਾਂ ਨੇ ਐਕਸੈਪਟ ਕੀਤਾ ਤਾਂ ਉਹਦਾ ਕੋਈ ਕਾਰਨ ਹੋਏਗਾ? ਇਹ ਕੋਈ ਇਹ ਤਾਂ ਦੇਖੋ ਆਰਡਰ ਆਫ ਪ੍ਰੈਸੀਡੈਂਟ ਤੁਸੀਂ ਅੱਜ ਚੈੱਕ ਕਰ ਲਓ, 6 ਨੰਬਰ ਤੋਂ 21। ਮੈਂ ਹੁਣ ਐਡੀਸ਼ਨਲ ਸੈਕਟਰੀ ਗਵਰਨਮੈਂਟ ਆਫ ਇੰਡੀਆ 'ਚ ਰਿਟਾਇਰ ਹੋਇਆ, ਕੱਲ੍ਹ ਨੂੰ ਮੈਂ 84 ਭਰਤੀ ਹੋ ਜਾਵਾਂ ਪੰਜਾਬ ਗਵਰਨਮੈਂਟ ਦੇ ਵਿੱਚ ਕਿਉਂਕਿ 64 ਸਾਲ ਦੀ ਉਮਰ ਹੈ। ਤੁਸੀਂ ਦੱਸੋ ਮੈਨੂੰ ਲੋਕੀ ਕੀ ਕਹਿਣਗੇ? ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਜਿਹੜਾ ਇਸ਼ੂ ਤੁਸੀਂ ਚੱਕ ਰਹੇ ਹੋ ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਸ਼ੁੱਡ ਬੀ ਬਿਯੋਂਡ ਡਾਊਟ। ਕਿੰਗਰਾ ਸਾਹਿਬ, ਜਿਹੜਾ ਇਸ਼ੂ ਤੁਸੀਂ ਚੱਕ ਰਹੇ ਹੋ, ਕੋਈ ਕੰਮ ਨਹੀਂ ਕਰਨਾ। ਕਿੰਗਰਾ ਸਾਹਿਬ, ਜਿਹੜਾ ਇਸ਼ੂ ਤੁਸੀਂ ਚੱਕ ਰਹੇ ਹੋ ਤੇ ਵੱਖਰੀ ਡਿਬੇਟ ਹੋ ਸਕਦੀ ਹੈ, ਤੁਸੀਂ ਆਪਦੀ ਗੱਲ ਤੇ ਸਹੀ ਹੋ। ਨਹੀਂ, ਤੁਸੀਂ ਠੀਕ ਕਹਿ ਰਹੇ ਹੋ ਕਿੰਗਰਾ ਸਾਹਿਬ, ਮੈਂ ਤੁਹਾਡੀ ਗੱਲ ਨੂੰ ਗਲਤ ਨਹੀਂ ਕਹਿ ਰਿਹਾ। ਪ੍ਰਸ਼ਾਂਤ ਭੂਸ਼ਣ ਨੇ ਇਹੀ ਗੱਲ ਆਖੀ ਹੈ, ਹਾਂ, ਚੀਫ ਜਸਟਿਸ ਆਫ ਇੰਡੀਆ ਨੂੰ ਗਵਰਨਰਸ਼ਿਪ ਐਕਸੈਪਟ ਨਹੀਂ ਕਰਨੀ ਚਾਹੀਦੀ ਜਾਂ ਸਾਡੇ ਸੰਵਿਧਾਨ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਕਿ ਚੀਫ ਜਸਟਿਸ ਤੋਂ ਰਿਟਾਇਰ ਹੋਣ ਤੋਂ ਬਾਅਦ ਤੁਸੀਂ ਕੋਈ ਵੀ ਆਫਿਸ ਆਫ ਪ੍ਰੋਫਿਟ ਇਨਕਲੂਡਿੰਗ ਪੋਲੀਟੀਕਲ ਪੋਸਟਿੰਗ ਨਹੀਂ ਐਕਸੈਪਟ ਕਰ ਸਕਦੇ। ਸੰਵਿਧਾਨ ਦੇ ਵਿੱਚ ਸੰਸ਼ੋਧਨ ਕਰਦੇ ਨੇ ਇਹ। ਕਿੰਗਰਾ ਸਾਹਿਬ, ਮੈਨੂੰ ਇੱਕ ਚੀਜ਼ ਸਰ ਸਾਫ ਕਰ ਦਿਓ, ਮੈਂ ਬ੍ਰੇਕ ਲੈਣੀ ਹੈ, ਬ੍ਰੇਕ ਤੋਂ ਜਾਣ ਤੋਂ ਪਹਿਲੇ ਇੱਕ ਚੀਜ਼ ਸਾਫ ਕਰ ਦਿਓ। ਇਹ ਮਾਮਲਾ ਸਰ ਸੁਪਰੀਮ ਕੋਰਟ ਦੇ ਪ੍ਰਸ਼ਾਂਤ ਭੂਸ਼ਣ ਵਿਚਾਲੇ ਹੈ ਜਾਂ ਤੁਹਾਨੂੰ ਇਹਦੇ ਵਿੱਚ ਕੋਈ ਰਾਜਨੀਤੀ ਨਜ਼ਰ ਆ ਰਹੀ ਹੈ? ਨਹੀਂ, ਇਹਦੇ 'ਚ ਕੋਈ ਰਾਜਨੀਤੀ ਨਹੀਂ ਨਜ਼ਰ ਆ ਰਹੀ। ਇਹਦੇ ਵਿੱਚ ਮੈਨੂੰ ਕੀ ਨਜ਼ਰ ਆ ਰਿਹਾ ਕਿ ਦੇਖੋ ਜਿਸ ਤਰ੍ਹਾਂ ਸਾਰੇ ਇੰਸਟੀਟਿਊਸ਼ਨ ਇਵੋਲਵ ਕਰਦੇ ਹੈ, ਲੈਜਿਸਲੇਚਰ ਇਵੋਲਵ ਕਰਦਾ ਹੈ, ਉਸੇ ਤਰ੍ਹਾਂ ਐਗਜ਼ੈਕਟਿਵ ਇਵੋਲਵ ਕਰਦਾ ਹੈ, ਉਸੇ ਤਰ੍ਹਾਂ ਮੀਡੀਆ ਇਵੋਲਵ ਹੋਇਆਗਾ, ਨਿਆਂਪਾਲਿਕਾ ਨੂੰ ਵੀ ਇਵੋਲਵ ਹੋਣ ਦੀ ਲੋੜ ਹੈ। ਜਿਉਂ ਜਿਉਂ ਹਾਲਾਤ ਬਦਲਦੇ ਨੇ ਆਲੋਚਨਾ ਨੂੰ, ਜਿਵੇਂ ਚੰਨੀ ਸਾਹਿਬ ਨੇ ਆਖਿਆ, ਆਲੋਚਨਾ ਨੂੰ ਸਵੀਕਾਰ ਕਰਨਾ ਚਾਹੀਦਾ। ਜੇ ਕਿਸੇ ਨੇ ਕੋਈ ਇਲਜ਼ਾਮ ਲਾਏ ਨੇ ਉਹਨੂੰ ਕੰਟੈਂਪਟ ਕਹਿਣ ਦੀ ਬਜਾਏ ਉਹਨੂੰ ਮੌਕਾ ਦਿੱਤਾ ਜਾਵੇ ਕਿ ਤੁਸੀਂ ਸਾਬਤ ਕਰੋ, ਤੁਸੀਂ ਇਹ ਜਿਹੜੇ ਇਲਜ਼ਾਮ ਲਾਏ ਨੇ ਇਹਨੂੰ ਸਾਬਤ ਕਰੋ। ਤੁਸੀਂ ਸੁਪਰੀਮ ਕੋਰਟ ਦੇ ਸਰ, ਸੁਪਰੀਮ ਕਿੰਗਰਾ ਸਾਹਿਬ, ਤੁਸੀਂ ਸੁਪਰੀਮ ਕੋਰਟ ਦੇ ਕੰਟੈਂਪਟ ਹੈ ਕਿੰਗਰਾ ਸਾਹਿਬ, ਤੁਸੀਂ ਸੁਪਰੀਮ ਕੋਰਟ ਦੇ ਇਸ ਫੈਸਲੇ ਦੀ ਆਲੋਚਨਾ ਕਰ ਰਹੇ ਹੋ? ਦੇਖੋ ਮੈਂ ਸੁਪਰੀਮ, ਦੇਖੋ ਜੇ ਕੱਲ ਨੂੰ ਮੈਨੂੰ ਲੋੜ ਪੈ ਗਈ ਮੈਂ ਵੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਹੈ। ਨਿਆਂਪਾਲਿਕਾ ਮੇਰੇ ਵਾਸਤੇ ਮਾਨਨੀਆ ਹੈ ਸਰ, ਠੀਕ ਹੈ ਸਰ, ਮੈਂ ਤਾਂ ਸਰ ਸਵਾਲ ਸਿੰਪਲ ਕਰ ਰਿਹਾ, ਸੁਪਰੀਮ ਕੋਰਟ ਦੇ ਫੈਸਲੇ ਦੀ ਆਲੋਚਨਾ ਕਰ ਰਹੇ
ਨਹੀਂ ਜੀ ਮੈਂ ਸੁਪਰੀਮ ਕੋਰਟ ਨੂੰ ਸੰਯਮ ਵਰਤਣ ਵਾਸਤੇ ਸਲਾਹ ਦੇ ਰਿਹਾ ਚੰਨੀ ਸਾਹਿਬ ਸੁਪਰੀਮ ਕੋਰਟ ਦੇ ਫੈਸਲੇ ਆਲੋਚਨਾ ਕਰ ਰਹੇ ਹੋ ਤੁਸੀਂ ਠੀਕ ਹੈ ਸਰ ਠੀਕ ਹੈ ਆਲੋਚਨਾ ਨਹੀਂ ਚੰਨੀ ਸਾਹਿਬ ਆਲੋਚਨਾ ਕਰ ਰਹੇ ਹੋ ਸੁਪਰੀਮ ਕੋਰਟ ਦੇ ਫੈਸਲੇ ਦੀ ਬਹੁਤ ਸੰਯਮ ਵਰਤਣਾ ਚਾਹੀਦਾ ਨਹੀਂ ਕਰ ਰਹੇ ਗਦਾਰਾ ਸਾਹਿਬ ਤੁਸੀਂ ਕਰ ਰਹੇ ਹੋ ਆਲੋਚਨਾ ਸਰ ਸੁਪਰੀਮ ਕੋਰਟ ਦੇ ਫੈਸਲੇ ਦੀ ਮੈਂ ਆਲੋਚਨਾ ਕਰ ਰਹਾ ਹੂੰ ਇਹ ਫੈਸਲਾ ਆਲੋਚਨਾ ਕੇ ਯੋਗ ਹੈ ਠੀਕ ਹੈ ਸਰ ਮੈਂ ਬ੍ਰੇਕ ਲੈਣਾ ਸਰ ਬ੍ਰੇਕ ਤੋਂ ਵਾਪਸ ਆਉਂਗਾ ਬ੍ਰੇਕ ਤੋਂ ਬਾਅਦ ਸਰ ਵਾਪਸ ਆਉਂਗਾ ਪ੍ਰਸ਼ਾਂਤ ਦਾ ਟਵੀਟ ਕਿਵੇਂ ਕਰੀਏ ਟ੍ਰੀਟ ਸਵਾਲ ਬਹੁਤ ਸਾਰੇ ਆ ਸਵਾਲ ਕੋਸ਼ਿਸ਼ ਕਰ ਰਹੇ ਹਾਂ ਪੁੱਛਣ ਦੀ ਕਿ ਸਾਰੇ ਸਵਾਲਾਂ ਦਾ ਜਵਾਬ ਤੁਹਾਡੇ ਸਾਹਮਣੇ ਹੋਵੇ ਪਰ ਇਹ ਮਾਮਲਾ ਲੋਕਤੰਤਰ ਦੇ ਚਾਰੇ ਥੰਮਾਂ ਨਾਲ ਜੁੜਿਆ ਹੋਇਆ ਅਤੇ ਸਾਨੂੰ ਸਭ ਨੂੰ ਸਮਝਣਾ ਪਵੇਗਾ ਮੈਂ ਵਾਰ ਵਾਰ ਇੱਕ ਗੱਲ ਕਹਿ ਰਿਹਾ ਇਹ ਇਕੱਲਾ ਮਾਮਲਾ ਪ੍ਰਸ਼ਾਂਤ ਭੂਸ਼ਣ ਦਾ ਨਹੀਂ ਸਾਡੀ ਬੋਲਣ ਦੀ ਆਜ਼ਾਦੀ ਦੇ ਨਾਲ ਜੁੜਿਆ ਹੋਇਆ ਅਤੇ ਇਸ ਕਰਕੇ ਤਾਂ ਡਿਬੇਟ ਹੋਣੀ ਚਾਹੀਦੀ ਹੈ ਜਿਹੜੇ ਡਿਬੇਟ ਨਹੀਂ ਕਰਦੇ ਪਏ ਜਿਹੜੇ ਸੰਕੋਚ ਵਰਤਦੇ ਪਏ ਆ ਪਤਾ ਨਹੀਂ ਉਹਨਾਂ ਨੂੰ ਕਿਹੜਾ ਡਰ ਲੱਗਦਾ ਪਿਆ ਡਰਨਾ ਜ਼ਰੂਰੀ ਨਹੀਂ ਹੈਗਾ ਗਾ ਸਮਝਣਾ ਜ਼ਰੂਰੀ ਹੈਗਾ ਜੇ ਅਸੀਂ ਸਮਝਾਂਗੇ ਨਹੀਂ ਸਾਨੂੰ ਨਹੀਂ ਸਮਝ ਆਵੇਗੀ ਅਤੇ ਨਾ ਸਾਨੂੰ ਕੋਈ ਸਮਝਾਵੇਗਾ ਕਿ ਟਵੀਟ ਕਿਸ ਪੱਧਰ ਤੱਕ ਕੀਤੇ ਜਾ ਸਕਦੇ ਆ ਟਵੀਟ ਦੀ ਜਿਹੜੀ ਜਿਹੜੇ ਸ਼ਬਦ ਹੈ ਉਹ ਕਿੰਨੇ ਸੀਮਤ ਹੋਣੇ ਚਾਹੀਦੇ ਆ ਕਿਸ ਤਰੀਕੇ ਨਾਲ ਲਿਖੇ ਜਾਣੇ ਚਾਹੀਦੇ ਆ ਪ੍ਰਸ਼ਾਂਤ ਭੂਸ਼ਣ ਦੀ ਪੂਰੀ ਟਾਈਮਲਾਈਨ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਂਤ ਭੂਸ਼ਣ ਨੇ ਹੁਣ ਤੱਕ ਕੀ ਕੁਛ ਕੀਤਾ ਹੈਗਾ ਪਹਿਲਾਂ ਵੀ ਇਹੋ ਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਆ ਕਿ ਉਦੋਂ ਕੰਟੈਂਪਟ ਆਫ ਕੋਰਟ ਵੀ ਬਣਦਾ ਸੀ ਪ੍ਰਸ਼ਾਂਤ ਭੂਸ਼ਣ ਦੇ ਇਸ ਮਾਮਲੇ ਨੂੰ ਲੈ ਕੇ ਕੰਟੈਂਪਟ ਆਫ ਕੋਰਟ ਕਿਉਂ ਬਣਿਆ ਇਸ ਨੂੰ ਸਮਝਣਾ ਪਵੇਗਾ ਵਾਪਸ ਆ ਰਹੇ ਸਵਾਲ ਇੱਕ ਪੁੱਛ ਰਹੇ ਬੜਾ ਸਵਾਲ ਸੀ ਪੁੱਛ ਰਹੇ ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ ਦੇ ਟਵੀਟ ਨੇ ਦੇਸ਼ ਨੂੰ ਕਿਹੜੇ ਟਰੈਕ 'ਤੇ ਖੜਾ ਕੀਤਾ ਅਰਜੀ ਗੁਦਾਰਾ ਸਾਹਿਬ ਸਰ ਦੋਨੋਂ ਪੈਨਲਿਸਟ ਜਿਹੜੇ ਤੁਹਾਡੇ ਆਸ ਪਾਸ ਬੈਠੇ ਆ ਉਹਨਾਂ ਨੇ ਸਰ ਬੜਾ ਸਪਸ਼ਟ ਇਹ ਕਹਿ ਦਿੱਤਾ ਕਿ ਅਸੀਂ ਆਲੋਚਨਾ ਨਹੀਂ ਕਰ ਰਹੇ ਤੁਸੀਂ ਸਪਸ਼ਟ ਤੌਰ 'ਤੇ ਕਹਿ ਰਹੇ ਆਲੋਚਨਾ ਕਰ ਰਹੇ ਹੋ ਤੁਸੀਂ ਸਰ ਤੁਹਾਡੀ ਆਲੋਚਨਾ ਨੂੰ ਕਿਤੇ ਅਪਮਾਨ ਦਾ ਨਜ਼ਰੀਆ ਨਾ ਸਮਝ ਲਿਆ ਜਾਵੇ ਗੁਦਾਰਾ ਸਾਹਿਬ ਤੁਸੀਂ ਖੁਦ ਵਕੀਲ ਹੋ ਸਰ ਇਹ ਥੋੜ੍ਹਾ ਜਿਹਾ ਸਮਝਾ ਦਿਓ ਸਰ ਕੰਟੈਂਪਟ ਆਫ ਕੋਰਟ ਕਿਵੇਂ ਤੈਅ ਹੁੰਦਾ ਸਰ ਦੋ ਗੱਲਾਂ ਨੇ ਕੰਟੈਂਪਟ ਆਫ ਕੋਰਟ ਦੇ ਵਿੱਚ ਲਾਅ ਇਵੋਲਵ ਹੁੰਦੇ ਉੱਥੇ ਤੱਕ ਪਹੁੰਚਿਆ ਜੇ ਕੋਰਟ ਦੀ ਆਲੋਚਨਾ ਫੈਸਲੇ ਦੀ ਆਲੋਚਨਾ ਹੁੰਦੀ ਹੈ ਫੈਸਲੇ ਦੀ ਆਲੋਚਨਾ ਹੋਈ ਹੈ ਚੰਨੀ ਸਾਹਿਬ ਇੱਥੇ ਬੈਠੇ ਨੇ ਉਹਨਾਂ ਨੇ ਕਿਹਾ ਨਹੀਂ ਇਹ ਨਹੀਂ ਹੋਣਾ ਚਾਹੀਦਾ ਐਸ ਵਾਈ ਐਲ ਦੇ ਮਾਮਲੇ ਦੀ ਸੁਪਰੀਮ ਕੋਰਟ ਦੇ ਫੈਸਲੇ ਹੋ ਗਏ ਕਿ ਚੰਨੀ ਸਾਹਿਬ ਇਹ ਕਹਿੰਦੇ ਨੇ ਕਿ ਫੈਸਲਾ ਹੈ ਤੁਹਾਨੂੰ ਲਾਗੂ ਹੋਣਾ ਚਾਹੀਦਾ ਹੈ ਕੰਟੈਂਪਟ ਇਨੀਸ਼ੀਏਟ ਹੋ ਗਈ ਹਿਦਾਇਤਾਂ ਹੋ ਗਈਆਂ ਇਹਨਾਂ ਨੇ ਉਦੋਂ ਕੀ ਉਹਨੂੰ ਮੰਨ ਲਿਆ ਸੀ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਧਿਆਨ ਰੱਖਣਾ ਚਾਹੀਦਾ ਇਸ ਤਰ੍ਹਾਂ ਕਿੰਨੇ ਉਹ ਫੈਸਲੇ ਮੈਂ ਗਿਲਾਵਾਂ ਜਦੋਂ ਇਹਨਾਂ ਨੇ ਵੀ ਅਪੋਜੀਸ਼ਨ ਲਈ ਬਟ ਮੈਂ ਇਹ ਲੈਣ ਚ ਕੋਈ ਹੋਰ ਲਵੇ ਮੈਂ ਕਹਿੰਦਾ ਜੇ ਫੈਸਲਾ ਤੁਹਾਨੂੰ ਲੱਗਦਾ ਹੈ ਸੰਵਿਧਾਨ ਦੇ ਮੁਤਾਬਿਕ ਨਹੀਂ ਕਾਨੂੰਨ ਦੇ ਮੁਤਾਬਿਕ ਨਹੀਂ ਇਹਦੇ ਵਿੱਚ ਕਈ ਪ੍ਰੀਜੁਡਿਸਿਸ ਨੇ ਪ੍ਰੋਸੀਜਰ ਫੋਲੋ ਨਹੀਂ ਹੋਇਆ ਉਹਦੀ ਆਲੋਚਨਾ ਕਰਨਾ ਕੋਈ ਅਵਮਾਨਨਾ ਨਹੀਂ ਹੁੰਦੀ ਕੋਰਟ ਦੀ ਨੰਬਰ 1 ਨੰਬਰ 2 ਜੇ ਅਸੀਂ ਵੇਖੀਏ ਪੂਰੀ ਗੱਲ ਨੂੰ ਕੋਰਟ ਨੂੰ ਕੁਝ ਸੁਝਾਅ ਦੇਣਾ ਸਵਾਲ ਕਰਨਾ ਉਹਦੀ ਰੱਖਿਆ ਵਾਸਤੇ ਜੁਡੀਸ਼ਰੀ ਦੀ ਪੂਰੀ ਦੀ ਇਮੇਜ ਵਧਾਉਣ ਵਾਸਤੇ ਤੇ ਉਹ ਕੰਟੈਂਪਟ ਨਹੀਂ ਹੁੰਦੀ ਪ੍ਰਸ਼ਾਂਤ ਭੂਸ਼ਣ ਨੇ ਅੱਜ ਦੇ ਐਫੀਡੇਵਿਟ ਵਿੱਚ ਜਿਹੜਾ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਤੁਸੀਂ ਉਹਦੇ ਪੁਨਰ ਵਿਚਾਰ ਕਰੋ ਉਹਦੇ ਵਿੱਚ ਕੀ ਲਿਖਿਆ ਸੀ ਮੈਂ ਉਹਦੀ ਕੁਝ ਲਾਈਨਾਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹਿੰਦੀ 'ਚ ਮੇਰੇ ਕੋਲ ਮੈਂ ਹਿੰਦੀ 'ਚ ਪੜ੍ਹ ਦੇਣਾ ਪ੍ਰਸ਼ਾਂਤ ਭੂਸ਼ਣ ਨੇ ਸੁਣਵਾਈ ਕੇ ਦੌਰਾਨ ਕਿਹਾ ਕਿ ਮੈਂ ਦੁਖੀ ਹੂੰ ਔਰ ਮੁਝੇ ਪੀੜਾ ਵੀ ਹੋਈ ਹੈ ਕਿ ਅਦਾਲਤ ਨੇ ਮੁਝੇ ਵੇ ਸ਼ਿਕਾਇਤ ਨਹੀਂ ਪ੍ਰਦਾਨ ਕੀ ਜਿਸਕੇ ਆਧਾਰ ਪਰ ਅਵਮਾਨਨਾ ਕੀ ਗਈ ਥੀ ਮੈਂ ਇਸ ਬਾਤ ਸੇ ਨਿਰਾਸ਼ ਹੂੰ ਕਿ ਕੋਰਟ ਨੇ ਮੇਰੇ ਹਲਫਨਾਮੇ ਪਰ ਵਿਚਾਰ ਨਹੀਂ ਕੀਆ ਮੇਰਾ ਮਾਨਨਾ ਹੈ ਕਿ ਸੰਵਿਧਾਨਿਕ ਵਿਵਸਥਾ ਕੀ ਰੱਖਿਆ ਕੇ ਲਈ ਕਿਸੀ ਵੀ ਲੋਕਤੰਤਰ ਮੇਂ ਖੁੱਲੀ ਆਲੋਚਨਾ ਹੋਣੀ ਚਾਹੀਏ ਇਸੀ ਕੇ ਤਹਿਤ ਮੈਨੇ ਆਪਣੀ ਬਾਤ ਰੱਖੀ ਥੀ ਪ੍ਰਸ਼ਾਂਤ ਭੂਸ਼ਣ ਕਹਿ ਰਹੇ ਹੈ ਕਿ ਸੁਪਰੀਮ ਕੋਰਟ ਵਰਗੀ ਜਿਹੜੀ ਸੰਸਥਾ ਹੈ ਸਾਡੀ ਜੁਡੀਸ਼ਰੀ ਹੈ ਇਹਦੀ ਇਮੇਜ ਨੂੰ ਇਹਦੇ ਪੂਰੇ ਸਟਰਕਚਰ ਨੂੰ ਬਚਾਉਣ ਦੀ ਲੋੜ ਹੈ ਉਹਦੀ ਰੱਖਿਆ ਵਾਸਤੇ ਮੈਂ ਗੱਲ ਕੀਤੀ ਸੀ ਐਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਅਸੀਂ ਗੱਲ ਕਰ ਲਈਏ ਚੰਨੀ ਸਾਹਿਬ ਨੇ ਕਿਹਾ ਕਿ ਜੇ ਕੋਈ ਗਾਲੀ ਦੇਵੇ ਪੂਰੀ ਜਜਮੈਂਟ ਨਹੀਂ ਚੰਨੀ ਸਾਹਿਬ ਕਿਤੇ ਨਹੀਂ ਲਿਖਿਆ ਕਿ ਉਹਨਾਂ ਨੇ ਗਾਲੀ ਦਿੱਤੀ ਤੇ ਉਹਦਾ ਆਧਾਰ ਕੀ ਸੀ ਸਿੰਪਲ ਇਹ ਕਹਿ ਦਿਓ ਮੈਂ ਕਹਿੰਦੇ ਚੰਨੀ ਸਾਹਿਬ ਹੁਣ ਜਿਹੜਾ ਬੋਲ ਰਹੇ ਸੀ ਉਹ ਮੈਨੂੰ ਗਾਲ ਦੇ ਰਹੇ ਸੀ ਇਹਨੂੰ ਕੌਣ ਸਮਝੇਗਾ ਮੈਨੂੰ ਦੱਸਣਾ ਪਏਗਾ ਨਾ ਕਿ ਉਹਨਾਂ ਨੇ ਆਹ ਗੱਲ ਕਹੀ ਸੀ ਜਿਹੜੀ ਮਾੜੀ ਸੀ ਮੇਰੇ ਵਾਸਤੇ ਗਾਲ ਬਰਾਬਰ ਸੀ ਜੇ ਮੈਂ ਦੱਸਾਂਗਾ ਹੀ ਨਹੀਂ ਉਹਦਾ ਕੋਈ ਆਧਾਰ ਹੀ ਨਹੀਂ ਦੱਸਾਂਗਾ ਤਾਂ ਸਿੰਪਲ ਜਜਮੈਂਟ ਦੇਣ ਨਾਲ ਨਹੀਂ ਹੁੰਦਾ ਇਹ ਉਹਨਾਂ ਦੇ ਫੈਸਲਾ ਪੜ੍ਹ ਕੇ ਵੇਖ ਲਿਓ ਤਾਂ ਸਪਸ਼ਟ ਹੋ ਜਾਏਗਾ ਦੂਜੇ ਉਹਨਾਂ ਨੇ ਕਿਹਾ ਕਿ ਕੋਈ ਵਕੀਲ ਵੀ ਹੋ ਜਾਏ ਜੱਜ ਵੀ ਹੋ ਜਾਏ ਠੀਕ ਨਹੀਂ ਬਿਲਕੁਲ ਚੰਨੀ ਸਾਹਿਬ ਨੇ ਠੀਕ ਕਿਹਾ ਇਹੀ ਸਵਾਲ ਇਸ ਸੁਪਰੀਮ ਕੋਰਟ ਦੀ ਅਦਾਲਤ ਦੇ ਉੱਤੇ ਹੈ ਕਿ ਉਹਨਾਂ ਕੋਲ ਪਟੀਸ਼ਨ ਆਈ ਉਹ ਪਟੀਸ਼ਨ ਦਾ ਨੰਬਰ ਲੱਗ ਗਿਆ ਉਹ ਬੰਦਾ ਸੁਬਰਮਣੀਅਮ ਸਵਾਮੀ ਦਾ ਦੀ ਜਾਣਕਾਰ ਹੈਗਾ ਉਹਦੇ ਟਵੀਟ ਰੀਟਵੀਟ ਕਰਦੇ ਸਵਾਮੀ ਸਾਹਿਬ ਉਹ ਪਟੀਸ਼ਨ ਆਉਣ ਤੋਂ ਬਾਅਦ ਨੰਬਰ ਲੱਗਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨੂੰ ਸੋ ਮੋਟੋ ਟਵੀਟ ਕੀਤਾ ਕਿਉਂਕਿ ਉਸ ਪਟੀਸ਼ਨ ਦੇ ਉੱਤੇ ਅਟਾਰਨੀ ਜਨਰਲ ਦੀ ਕੰਸੈਂਟ ਗੁਦਾਰਾ ਸਾਹਿਬ ਇੱਕ ਮਿੰਟ ਪਲੀਜ਼ ਗੁਦਾਰਾ ਸਾਹਿਬ ਮੈਨੂੰ ਥੋੜਾ ਜਿਹਾ ਸਰ ਸਾਫ਼ ਕਰ ਦਿਓ ਇਸ ਪਿੱਛੇ ਪੋਲਿਟਿਕਸ ਹੈ ਸਰ ਇਸ ਦੁਨੀਆ ਮੇ ਜਿੱਥੇ ਜਿੱਤੇ ਵੀ ਕਿਤੇ ਕੋਈ ਵਿਵਸਥਾ ਦੇ ਢਾਂਚੇ ਨੂੰ ਤੈਅ ਕਰਨ ਵਾਲੇ ਜਿਹੜੇ ਫੈਸਲੇ ਜਿਹੜੀ ਗੱਲਾਂ ਹੁੰਦੀਆਂ ਨੇ ਉਹ ਵਾਈਡਰ ਸੈਂਸ ਦੇ ਵਿੱਚ ਇੱਕ ਪੋਲਿਟਿਕਸ ਹੁੰਦੀ ਹੈ ਇਸ ਦੇਸ਼ ਦੇ ਵਿੱਚ ਪੋਲਿਟਿਕਸ ਇਹ ਹੈ ਮਤਲਬ ਇਹ ਪੋਲਿਟੀਕਲ ਇਸ਼ੂ ਹੈ ਇਸ ਲੋਕ ਸੁਪਰੀਮ ਕੋਰਟ ਦੇ ਜੱਜਾਂ ਦੇ ਕੰਡਕਟ ਬਾਰੇ ਉਹਨਾਂ ਦੇ ਫੈਸਲਿਆਂ ਦੀ ਆਲੋਚਨਾ ਕਰਨਗੇ ਜਾਂ ਨਹੀਂ ਕਰਨਗੇ ਮੇਰੀ ਸਮਝ ਦੇ ਵਿੱਚ ਪੋਲਿਟੀਕਲ ਸਵਾਲ ਹੈ ਲੋਕਾਂ ਨੂੰ ਇਸ ਤਰ੍ਹਾਂ ਦੀ ਗੰਭੀਰ ਪੋਲਿਟਿਕਸ ਦੇ ਵਿੱਚ ਉਤਰਨਾ ਚਾਹੀਦਾ ਹੈ ਉਹਦੇ ਵਿੱਚ ਗੱਲ ਕਰਨੀ ਚਾਹੀਦੀ ਹੈ ਆਪਦਾ ਹਿੱਸਾ ਪਾਉਣਾ ਚਾਹੀਦਾ
ਵੋਟਾਂ ਲੈਣਾ ਤੇ ਵੋਟਾਂ ਦੀ ਲੁੱਟ ਕਰਨਾ ਜਾਂ ਵੋਟਾਂ ਦਾ ਜੁਗਾੜ ਕਰਨਾ ਦਿਸਦੀ ਹੈ। ਮੈਂ ਰਾਜਨੀਤੀ ਨੂੰ ਵਾਈਟਰ ਸੈਂਸ 'ਚ ਸਮਝਦਾ, ਮੇਰੇ ਹਿਸਾਬ ਨਾਲ ਰਾਜਨੀਤੀ। ਗੁਦਾਰਾ ਸਾਹਿਬ ਸਾਫ਼ ਸ਼ਬਦਾਂ ਵਿੱਚ ਮੈਨੂੰ ਤੁਸੀਂ ਦੱਸ ਸਕਦੇ ਹੋ ਸਰ, ਪ੍ਰਸ਼ਾਂਤ ਭੂਸ਼ਣ ਦਾ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ, ਸੂ ਮੋਟੋ ਲਿਆ ਗਿਆ, ਇਸ ਪਿੱਛੇ ਪੋਲੀਟੀਕਲ ਬੈਕ ਸੀ, ਇਸ ਕਰਕੇ ਮਾਮਲਾ ਇੱਥੋਂ ਤੱਕ ਪਹੁੰਚਿਆ, ਇਸ ਦਾ ਸਪਸ਼ਟ ਜਵਾਬ ਤੁਸੀਂ ਦੇ ਸਕਦੇ ਹੋ ਗੁਦਾਰਾ ਸਾਹਿਬ? ਸਰ ਮੈਂ ਬਿਲਕੁਲ ਸਪਸ਼ਟ ਜਵਾਬ ਦੇ ਰਿਹਾ। ਪ੍ਰਸ਼ਾਂਤ ਭੂਸ਼ਣ ਨੂੰ ਜਿਹੜਾ ਇਹ ਕੰਟੈਂਪਟ ਹੋਇਆ, ਉਹਦੇ ਟਾਈਮਸ ਆਫ ਇੰਡੀਆ ਨੇ ਜਿਹੜਾ ਦੂਜਾ ਟਵੀਟ ਪਾਰਟੀਕਲ ਸੁਣਵਾਈ ਦੇ ਦਿਨ ਛਾਪਿਆ ਇੱਕ ਮਹੀਨੇ ਬਾਅਦ, ਉਹ ਗੱਲਾਂ ਨੂੰ ਵੇਖ ਲਓ। ਫਿਰ 2009 ਦਾ ਜਿਹੜਾ ਫੈਸਲਾ ਸੀ ਉਹ ਪੈਂਡਿੰਗ ਪਿਆ ਸੀ, ਉਹਦੇ ਚ ਪ੍ਰਸ਼ਾਂਤ ਭੂਸ਼ਣ ਨੇ ਉਦੋਂ ਕਿਹਾ ਸੀ ਕੰਸਟੀਟਿਊਸ਼ਨਲ ਬੈਂਚ ਨੂੰ ਭੇਜਿਆ ਜਾਵੇ, ਉਹਨੂੰ 9 ਸਾਲ ਬਾਅਦ ਇਹਨੇ 2012 ਤੋਂ ਬਾਅਦ ਅਚਾਨਕ ਉਹਨੂੰ ਚੁੱਕ ਲਿਆ ਗਿਆ, ਜਦੋਂ ਬਹੁਤ ਸਾਰੇ ਇੰਪੋਰਟੈਂਟ ਮੈਟਰ ਪੈਂਡਿੰਗ ਪਏ ਸੀ। ਇਹ ਸਾਰੀ ਗੱਲਾਂ ਤੋਂ ਲੱਗਦਾ ਹੈ ਕਿ ਪ੍ਰਸ਼ਾਂਤ ਭੂਸ਼ਣ ਜਿਹੜਾ ਪੀਐਮ ਕੇਅਰਸ ਫੰਡ ਦਾ ਸਵਾਲ ਉਠਾਉਂਦਾ ਹੈ, ਜਿਹੜਾ ਰਾਫੇਲ ਦਾ ਸਵਾਲ ਉਠਾਉਂਦਾ ਹੈ, ਜਿਹੜਾ ਲੋਹਿਆ ਦੇ ਹੱਤਿਆ ਦਾ ਸਵਾਲ ਉਠਾਉਂਦਾ ਹੈ, ਜਿਹੜਾ ਸਹਾਰਾ ਬਿਰਲਾ ਡੇਅਰੀ ਦਾ ਸਵਾਲ ਉਠਾਉਂਦਾ ਹੈ, ਡਾਇਰੀ ਦਾ, ਜਿਹੜਾ ਕਲਿਕੋ ਪੁਲ ਦੇ ਆਤਮ ਹੱਤਿਆ ਦਾ ਸਵਾਲ ਉਠਾਉਂਦਾ ਹੈ, ਇਹ ਸਾਰੇ ਸਵਾਲ ਉਠਾਉਣ ਵਾਲਾ ਪ੍ਰਸ਼ਾਂਤ ਭੂਸ਼ਣ ਨੂੰ ਚੁੱਪ ਕਰਾਉਣ ਦੀ ਇੱਕ ਵੱਡੀ ਸਕੀਮ ਲੱਗਦੀ ਹੈ, ਜਿਹਦੇ ਵਿੱਚ ਅਚਾਨਕ ਹੀ ਸਾਰਾ। ਗੁਦਾਰਾ ਸਾਹਿਬ, ਫਿਰ ਅਟਾਰਨੀ ਜਨਰਲ ਜਿਹੜਾ ਉੱਥੇ ਖੜ ਕੇ ਕਹਿ ਰਿਹਾ ਹੈ, ਉਹ ਉਸਦੇ ਪਿੱਛੇ ਪੋਲਿਟਿਕਸ ਹੈ, ਉਸਦੇ ਪਿੱਛੇ ਪੋਲਿਟਿਕਸ ਹੈ। ਕੌਣ ਕੀ ਕਹਿ ਰਹੇ ਨੇ? ਅਟਾਰਨੀ ਜਨਰਲ ਜਿਹੜਾ ਉੱਥੇ ਖੜ ਕੇ ਕਹਿ ਰਿਹਾ ਇਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਉਸ ਪਿੱਛੇ ਕਿਹੜੀ ਪੋਲਿਟਿਕਸ ਹੈ ਫਿਰ? ਸਰ ਮੈਂ ਤਾਂ ਉਹ ਵੀ ਕਹਿਣਾ ਕਿ ਇਸ ਦੇਸ਼ ਦੀ ਵਿਵਸਥਾ ਨੂੰ ਬਚਾਉਣ ਵਾਸਤੇ ਇੱਕ ਸਟੈਪ ਜਿਹੜਾ ਪਹਿਲਾਂ ਅਟਾਰਨੀ ਜਨਰਲ ਨੇ ਨਹੀਂ ਲਿਆ, ਅਟਾਰਨੀ ਜਨਰਲ ਪੂਰਾ ਦਿਨ ਇਸ ਕੇਸ ਦੀ ਬਹਿਸ ਹੋ ਰਹੀ ਸੀ, ਵੀਡੀਓ ਕਾਨਫਰੰਸ ਤੇ ਸੀਗੇ, ਜਦੋਂ ਦੁਸ਼ਯੰਤ ਦਵੇ ਨੇ ਆਪਦੀ ਬਹਿਸ ਪੂਰੀ ਕਰ ਲਈ, ਉਹਨਾਂ ਨੇ ਕਿਹਾ ਜੱਜ ਸਾਹਿਬ ਅਟਾਰਨੀ ਜਨਰਲ ਨੇ ਦੇਸ਼ ਦੇ ਕੋਈ ਸਰਕਾਰੀ ਵਕੀਲ ਮਾਤਰ ਨਹੀਂ ਗਏ, ਬਹੁਤ ਵੱਡੀ ਪੋਸਟ ਹੁੰਦੀ ਹੈ ਅਟਾਰਨੀ ਜਨਰਲ, ਕੰਸਟੀਟਿਊਸ਼ਨਲ ਪੋਸਟ ਹੈ, ਇਹਨਾਂ ਨੂੰ ਸੁਣ ਲਓ ਇਸ ਮਾਮਲੇ ਦੇ ਵਿੱਚ। ਇਹ ਜਦੋਂ ਇਹ ਪਟੀਸ਼ਨ ਆਈ ਸੀ ਇਹਨਾਂ ਦੀ ਕੰਸੈਂਟ ਦੀ ਲੋੜ ਸੀ, ਉਹਨਾਂ ਨੇ ਨਹੀਂ ਸੁਣਿਆ, ਗਿਲਤੀ ਠਹਿਰਾਉਣ ਤੱਕ ਨਹੀਂ ਸੁਣਿਆ, ਅੱਜ ਜਾ ਕੇ ਉਹਨਾਂ ਨੂੰ ਬੋਲਣ ਦਾ ਮੌਕਾ ਮਿਲਿਆ, ਜਾਂ ਉਹ ਅੱਜ ਪਹਿਲੀ ਵਾਰ ਬੋਲੇ। ਚਾਹੀਦਾ ਇਹ ਸੀ ਕਿ ਪਹਿਲਾਂ ਬੋਲਦੇ। ਅਸੀਂ ਹਲੇ ਵੀ ਜਾਣਨਾ ਚਾਹੁੰਦੇ ਹਾਂ ਕਿ ਅਟਾਰਨੀ ਜਨਰਲ ਜਿਹੜਾ ਸਜ਼ਾ ਸੁਣਾਈ ਗਈ ਉਹਦੇ ਬਾਰੇ ਕੀ ਕਹਿੰਦੇ ਨੇ। ਯਾਦ ਰੱਖਿਆ ਜਾਣਾ ਚਾਹੀਦਾ ਸੁਪਰੀਮ ਕੋਰਟ ਦੇ 41 ਸੀਨੀਅਰ ਐਡਵੋਕੇਟਸ ਨੇ ਕੀ ਬਿਆਨ ਦਿੱਤੇ ਨੇ, ਇਹ ਵੀ ਯਾਦ ਰੱਖਿਆ ਜਾਣਾ ਚਾਹੀਦਾ। ਉਹਨਾਂ ਦੇ ਫੈਸਲੇ ਨੂੰ ਸਵਾਲ ਕੀਤਾ, ਰਿਟਾਇਰਡ 6 ਸੁਪਰੀਮ ਕੋਰਟ ਜੱਜਿਸ ਨੇ ਸਵਾਲ ਕੀਤਾ, ਹਾਈ ਕੋਰਟ ਦੇ ਜੱਜਿਸ ਨੇ ਸਵਾਲ ਕੀਤਾ, ਦੁਨੀਆ ਭਰ ਦੇ ਸਵਾਲ ਹੋ ਰਹੇ ਨੇ। ਇਸ ਕਰਕੇ ਅਟਾਰਨੀ ਜਨਰਲ ਦਾ ਫਰਜ਼ ਬਣਦਾ ਹੈ ਕਿ ਉਹ ਦੇਸ਼ ਨੂੰ ਦੱਸਣ। ਇੱਕ ਗੱਲ, ਦੂਜੀ ਜਿਹੜੀ ਰਾਜਨੀਤੀ ਦੀ ਗੱਲ ਕੀਤੀ, ਇਹ ਬਹੁਤ ਵੱਡੀ ਰਾਜਨੀਤੀ ਇਸ ਦੇ ਵਿੱਚ ਇਹ ਵੀ ਹੈ ਕਿ ਜਿਸ ਦਿਨ ਪ੍ਰਸ਼ਾਂਤ ਭੂਸ਼ਣ ਨੂੰ ਜਿਸ ਤਰ੍ਹਾਂ ਅਟੈਕ ਕੀਤਾ ਗਿਆ ਕਿ ਕੋਈ ਸਵਾਲ ਨਾ ਚੁੱਕੇ, ਸੁਪਰੀਮ ਕੋਰਟ ਨੂੰ ਤੁਸੀਂ ਤਾਲੇ ਲਾ ਦਿਓ, ਵੀਡੀਓ ਕਾਨਫਰੰਸਿੰਗ ਕਰੋ, ਇਸ ਦੇਸ਼ ਦੇ ਹਜ਼ਾਰਾਂ ਲੱਖਾਂ ਲੋਕ ਆਪਦੀ ਪੀੜਾ ਲੈ ਕੇ ਅਦਾਲਤਾਂ 'ਚ ਨਾ ਜਾ ਸਕਣ, ਇਹ ਹੋ ਰਿਹਾ ਸਰ। ਕੌਣ ਵਕੀਲ ਹੈਗਾ ਜਿਹੜਾ ਇਹ ਕਹਿ ਸਕਦਾ ਹੋਵੇ? ਮੈਂ ਤੁਹਾਨੂੰ ਇੱਕ ਉਦਾਹਰਣ ਦੇ ਦਿੰਦਾ, ਇਹਨਾਂ ਨੇ ਕਿਹਾ ਫੈਸਲੇ ਦੇ ਵਿੱਚ ਕਿ ਵੀਡੀਓ ਕਾਨਫਰੰਸਿੰਗ ਨਾਲ ਕੇਸ ਸੁਣੇ। ਪੰਜਾਬ ਹਰਿਆਣਾ ਬਾਰ ਕੌਂਸਲ ਨੇ ਆਨਲਾਈਨ ਇੱਕ ਵੋਟਿੰਗ ਕਰਵਾਈ ਕਿ ਅਸੀਂ ਫਿਜ਼ੀਕਲ ਹੀਅਰਿੰਗ ਦੇ ਪੱਖ ਦੇ ਵਿੱਚ ਹਾਂ ਜਾਂ ਨਹੀਂ ਆ। ਕਰੀਬ 22,000 ਵੋਟਾਂ ਲੋਕਾਂ ਨੇ ਵੋਟ ਪਾਈ ਵਕੀਲਾਂ ਨੇ, ਉਹਦੇ ਵਿੱਚੋਂ 18,000 ਦੇ ਕਰੀਬ ਨੇ ਕਿਹਾ ਫਿਜ਼ੀਕਲ ਹੀਅਰਿੰਗ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਜੇ ਵੀਡੀਓ ਕਾਨਫਰੰਸਿੰਗ ਨਾਲ ਹੀਅਰਿੰਗ ਪੂਰੀ ਠੀਕ ਹੁੰਦੀ ਹੈ, ਸਭ ਕੁਝ ਠੀਕ ਹੁੰਦਾ ਹੈ। ਤੇ ਰਾਜੀਵ ਧਵਨ ਨੇ ਦੂਜੇ ਕੇਸ ਦੇ ਵਿੱਚ 2009 ਵਾਲੇ ਕੰਟੈਂਟ ਦੇ ਵਿੱਚ, ਤੇ ਸ਼ਾਂਤੀ ਭੂਸ਼ਣ ਨੇ ਕਿਹਾ ਸਾਨੂੰ ਫਿਜ਼ੀਕਲ ਹੀਅਰਿੰਗ ਦਿਓ, ਅਸੀਂ ਵੀਡੀਓ ਕਾਨਫਰੰਸਿੰਗ ਨਾਲ। ਠੀਕ ਹੈ ਸਰ, ਇਹ ਬਹੁਤ ਵੱਡਾ ਪ੍ਰੋਬਲਮ ਡਾਕਟਰ ਸਰ। ਠੀਕ ਹੈ ਠੀਕ ਹੈ, ਕਿ ਇਸ ਤਰ੍ਹਾਂ ਦਾ ਸਮਾਜ ਤੇ ਲੋਕਤੰਤਰਿਕ ਵਿਵਸਥਾ ਬਣੇਗੀ, ਇਹ ਰਾਜਨੀਤਿਕ ਸਵਾਲ ਹੈ, ਇਹਨੂੰ ਉਠਾਉਣਾ ਚਾਹੀਦਾ ਹੈ। ਠੀਕ ਹੈ ਸਰ, ਠੀਕ ਹੈ ਗੁਦਾਰਾ ਸਾਹਿਬ, ਠੀਕ ਹੈ, ਕਿੰਨੇ ਸਭ ਨੂੰ ਉਠਾਉਣਾ ਚਾਹੀਦਾ। ਠੀਕ ਹੈ ਕਿੰਗਰਾ ਸਾਹਿਬ ਚੰਨੀ ਸਾਹਿਬ, ਮੈਂ ਤੁਹਾਨੂੰ ਵਕਤ ਘੱਟ ਦੇ ਪਾ ਰਿਹਾ ਮੈਨੂੰ ਲੱਗਦਾ। ਕਿੰਗਰਾ ਸਾਹਿਬ ਮੈਨੂੰ ਇੱਕ ਸੰਖੇਪ ਜਿਹਾ ਜਵਾਬ ਦੇ ਦਿਓ। ਕਿੰਗਰਾ ਸਾਹਿਬ, ਗੁਦਾਰਾ ਸਾਹਿਬ ਨੇ ਸਪਸ਼ਟ ਸ਼ਬਦਾਂ ਵਿੱਚ ਇਹ ਕਹਿਤਾ ਕਿ ਇਸ ਪਿੱਛੇ ਪੋਲਿਟਿਕਸ ਹੈ। ਕਿੰਗਰਾ ਸਾਹਿਬ, ਤੁਸੀਂ ਪ੍ਰਸ਼ਾਂਤ ਭੂਸ਼ਣ ਹਰਾਂ ਦੇ ਨਾਲ ਰਹੇ ਹੋ, ਤੁਸੀਂ ਪ੍ਰਸ਼ਾਂਤ ਭੂਸ਼ਣ ਹਰਾਂ ਦੇ ਅੰਦੋਲਨ ਵੀ ਦੇਖੇ ਆ, ਕਿੰਗਰਾ ਸਾਹਿਬ ਤੁਸੀਂ ਸਪਸ਼ਟ ਸ਼ਬਦਾਂ ਵਿੱਚ ਕਹਿ ਸਕਦੇ ਹੋ ਇਸ ਪਿੱਛੇ ਰਾਜਨੀਤੀ ਹੈ? ਦੇਖੋ, ਇਸ ਪਿੱਛੇ ਰਾਜਨੀਤੀ ਹੋਵੇ ਨਾ ਹੋਵੇ, ਲੇਕਿਨ ਇਸ ਫੈਸਲੇ ਦਾ, ਇਸ ਕੇਸ ਦੇ ਫੈਸਲੇ ਦਾ ਭਾਰਤ ਦੀ ਰਾਜਨੀਤੀ ਤੇ ਬੜਾ ਵੱਡਾ ਅਸਰ ਪਏਗਾ। ਇਹ ਕੋਰਟ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ। ਇਹਦੀ ਦੇਖੋ ਦੋ ਗੱਲਾਂ ਹੁੰਦੀਆਂ, ਇਹ ਪੋਲੀਟੀਕਲ ਗੱਲ ਬੇਸ਼ੱਕ ਨਾ ਹੋਵੇ। ਕਿੰਗਰਾ ਸਾਹਿਬ ਤੁਸੀਂ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਦੇ ਤੁਸੀਂ ਸਪੋਕਸਪਰਸਨ ਹੋ ਸਰ, ਜੇ ਤੁਸੀਂ ਇਸ ਦੇਸ਼ ਦੇ ਵਿੱਚ ਖੁੱਲ ਕੇ ਨਹੀਂ ਬੋਲ ਪਾ ਰਹੇ, ਇਹਦਾ ਮਤਲਬ ਕੋਈ ਡਰ ਤੁਹਾਨੂੰ ਵੀ ਸਤਾ ਰਿਹਾ? ਕਿੰਗਰਾ ਸਾਹਿਬ, ਨਹੀਂ, ਮੈਂ ਤੁਹਾਨੂੰ ਦੱਸਦਾ ਜਸਟਿਸ ਦੇ ਬਾਰੇ ਹੁੰਦਾ ਕਿ ਜਸਟਿਸ ਸ਼ੁਡ ਬੀ ਡਿਲੀਵਰਡ ਈਵਨ ਇਫ ਦਾ ਹੈਲ ਫਾਲਸ, ਲੇਕਿਨ ਜੇ ਇਨਜਸਟਿਸ ਹੋ ਜੇ ਤਾਂ ਹੈਲ ਵਿਲ ਸਰਟਨਲੀ ਫਾਲ। ਦਿਸ ਇਜ਼ ਐਨ ਓਲਡ ਸੇਇੰਗ। ਸਾਰੇ ਜਸਟਿਸ ਹੈ ਜਾਂ ਇਨਜਸਟਿਸ ਹੈ, ਮੈਂ ਸਵਾਲ ਸਿੱਧਾ ਕਰ ਰਿਹਾ ਕਿੰਗਰਾ ਸਾਹਿਬ, ਬਿਲਕੁਲ ਇਨਜਸਟਿਸ ਹੈ। ਦੇਖੋ, ਇੱਕ ਆਦਮੀ ਦੇਖੋ ਮੈਂ ਇੱਕ ਆਦਮੀ ਕਹਿ ਰਿਹਾ ਗਾ, ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਾ ਕੇ ਗੁਜਰਾਤ ਦੇ ਮੁੱਖ ਮੰਤਰੀ ਬਣ ਜਾਣ, ਤੁਸੀਂ ਕੀ ਸਮਝੋਗੇ ਇਸ ਗੱਲ ਨੂੰ? ਇਹ ਪੋਲਿਟਿਕਸ ਹੋਏਗੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਜਾ ਕੇ ਗੁਜਰਾਤ ਦੇ ਮੁੱਖ ਮੰਤਰੀ ਬਣ ਗਏ? ਇਹ ਸੋਚਣਾ ਪੈਂਦਾ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਬਣਨ ਦੀ ਕਿਉਂ ਲੋੜ ਪਈ? ਚਲੋ,
6ਵੇਂ ਨੰਬਰ ਦੇ ਉੱਤੇ ਬੰਦਾ ਵਾਰੰਟ ਆਫ ਪ੍ਰੈਜ਼ੀਡੈਂਸ ਦੇ ਵਿੱਚੋਂ 21ਵੇਂ ਨੰਬਰ ਤੇ ਕਿਉਂ ਆਇਆ? ਠੀਕ ਠੀਕ ਹੈ ਸਰ, ਇਹ ਗੱਲਾਂ ਸਾਰੀਆਂ ਆਲੋਚਨਾ ਇਹਨਾਂ ਦੇ ਜਵਾਬ ਲੋਕੀ ਮੰਗਣਗੇ। ਠੀਕ ਠੀਕ ਹੈ, ਮੈਂ ਮੰਗਦਾ ਇਹਦਾ ਜਵਾਬ, ਠੀਕ ਸਾਰੇ ਮੰਗਣਗੇ। ਠੀਕ ਠੀਕ ਹੈ, ਮੈਂ ਗਦਰ ਸਾਹਿਬ ਛੋਟਾ ਬ੍ਰੇਕ ਲੈ ਲਵਾਂ ਸਰ, ਬ੍ਰੇਕ ਬ੍ਰੇਕ ਗੋਗਲ ਸਾਹਿਬ ਦੇ ਰਾਜ ਸਭਾ ਜਾਣ ਦੇ ਫੈਸਲੇ ਦੇ ਨਾਲ ਤੇ ਘਟਨਾ ਨਾਲ ਵੀ ਵੇਖਿਆ ਜਾਣਾ ਚਾਹੀਦਾ ਹੈ। ਇਹ ਸਬੂਤ ਨੇ ਸਾਡੇ ਸਾਹਮਣੇ, ਇਹ ਵੀ ਸਾਨੂੰ ਪਤਾ ਹੈ ਕਿ ਗੋਗੋਈ ਸਾਹਿਬ ਦੇ ਖਿਲਾਫ ਉੱਥੋਂ ਦੀ ਸੁਪਰੀਮ ਕੋਰਟ ਦੇ ਸਟਾਫ ਨੇ ਲੇਡੀ ਨੇ ਸੈਕਸ਼ੁਅਲ ਅਸੌਲਟ ਦੇ ਐਲੀਗੇਸ਼ਨ ਲਾਏ, ਉਹਦੇ ਵਾਸਤੇ ਸ਼ਨੀਵਾਰ ਦੇ ਦਿਨ ਛੁੱਟੀ ਵਾਲੇ ਦਿਨ ਗੋਗੋਈ ਸਾਹਿਬ ਨੇ ਬੈਂਚ ਕੰਸਟੀਟਿਊਟ ਕੀਤੀ, ਆਪ ਉਸ ਦੇ ਵਿੱਚ ਬੈਂਚ ਦੇ ਵਿੱਚ ਬੈਠੇ, ਉਹਦੇ ਵਿੱਚ ਟਿੱਪਣੀਆਂ ਕੀਤੀਆਂ, ਉਹਦੇ ਵਿੱਚ ਜਦੋਂ ਫੈਸਲਾ ਆਇਆ ਉਹਨਾਂ ਨੇ ਫੈਸਲੇ ਦੇ ਦਸਤਖਤ ਨਹੀਂ ਕੀਤੇ। ਜੇ ਇਸ ਤਰ੍ਹਾਂ ਦੇ ਸਾਡੇ ਚੀਫ ਜਸਟਿਸ ਸੀ ਤੇ ਉਹਨਾਂ ਨੂੰ ਕਿਉਂ ਨਾ ਸਵਾਲ ਕੀਤਾ ਜਾਵੇ? 6 ਸਾਲ ਦੇ ਵਿੱਚ ਦੇਸ਼ ਦੀ ਡੈਮੋਕ੍ਰੇਸੀ ਦਾ ਕਾਰਨ ਹੋਇਆ, ਸੁਪਰੀਮ ਕੋਰਟ ਦੇ ਬੈਂਚ ਨੇ ਕਹਿਤਾ ਅਸੀਂ ਪੋਲੀਟੀਕਲ ਟਿੱਪਣੀ ਨਹੀਂ ਕਰਾਂਗੇ, ਪਰੰਤੂ ਦੂਜੇ ਪਾਸੇ ਬਹੁਤ ਸੋਹਣੀ ਪੋਲੀਟੀਕਲ ਟਿੱਪਣੀ ਉਹਨਾਂ ਨੇ ਕੀਤੀ, ਉਹਨਾਂ ਨੇ ਕਿਹਾ ਐਮਰਜੈਂਸੀ ਜਿਹੜਾ ਹੈ ਡਾਰਕ ਡੇਜ਼ ਸੀਗੇ ਐਮਰਜੈਂਸੀ ਇੰਡੀਆ ਵਾਸਤੇ। ਸਾਹਿਬ ਠੀਕ ਠੀਕ ਹੈ, ਮੈਂ ਛੋਟਾ ਬ੍ਰੇਕ, ਠੀਕ ਹੈ ਛੋਟਾ ਬ੍ਰੇਕ ਲੈ ਲਵਾਂ ਗੁਦਾਰ ਸਾਹਿਬ, ਠੀਕ ਹੈ ਗੁਦਾਰ ਸਾਹਿਬ ਛੋਟਾ ਬ੍ਰੇਕ ਲੈ ਲਵਾਂ। ਅੱਜ ਜਿਹੜੇ ਬਾਕੀ ਪੈਨਲਿਸਟ ਹੈ ਮਿਸਟਰ ਚੰਨੀ ਤੇ ਮਿਸਟਰ ਕਿੰਗਰਾ, ਉਹਨਾਂ ਨੂੰ ਵਕਤ ਘੱਟ ਮਿਲ ਪਾ ਰਿਹਾ, ਪਰ ਵਕਤ ਤੁਹਾਡੇ ਕੋਲ ਹੈਗਾ, ਤੁਸੀਂ ਅੱਜ ਵਿਚਾਰੋ, ਸੋਚੋ, ਸਾਡੇ ਮੁਲਕ ਦੇ ਵਿੱਚ ਲੋਕਤੰਤਰ ਆ ਉਹ ਕਿਹੜੇ ਟਰੈਕ 'ਤੇ ਖੜ੍ਹਾ। ਪਰ ਮਿਸਟਰ ਕਿੰਗਰਾ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਇਸ ਪਿੱਛੇ ਰਾਜਨੀਤੀ ਹੈ ਜਾਂ ਨਹੀਂ ਹੈ ਨਹੀਂ ਪਤਾ, ਪਰ ਜਿਵੇਂ ਗੁਦਾਰਾ ਸਾਹਿਬ ਕਹਿ ਰਿਹਾ ਕਿ ਇਸ ਪਿੱਛੇ ਰਾਜਨੀਤੀ ਹੈਗੀ, ਪਰ ਕਿੰਗਰਾ ਸਾਹਿਬ ਦਾ ਜਿਹੜਾ ਟੇਕ ਹੈ ਉਸ ਟੇਕ ਦੇ ਨਾਲ ਮੈਂ ਥੋੜ੍ਹਾ ਜਿਹਾ ਇਤਫਾਕ ਰੱਖਦਾ ਕਿ ਇਸ ਫੈਸਲੇ ਦਾ, ਇਸ ਨਜ਼ਰੀਏ ਦਾ ਦੇਸ਼ ਦੀ ਰਾਜਨੀਤੀ ਵਿੱਚ ਫਰਕ ਨਜ਼ਰ ਆਵੇਗਾ, ਦੇਸ਼ ਦੀ ਰਾਜਨੀਤੀ 'ਤੇ ਅਸਰ ਪਵੇਗਾ। ਮੈਂ ਇਸ ਕਮੈਂਟ ਦੇ ਨਾਲ, ਇਸ ਆਰਗੂਮੈਂਟ ਦੇ ਨਾਲ ਸਹਿਮਤੀ ਪ੍ਰਗਟ ਹੋਣਾ। ਵਾਪਸ ਆ ਰਿਹਾ ਬ੍ਰੇਕ ਤੋਂ ਬਾਅਦ, ਆਖਰੀ ਹਿੱਸੇ ਵਿੱਚ ਹੋਵਾਂਗੇ। ਸੀਨੀਅਰ ਵਕੀਲ ਪ੍ਰਸ਼ਾਂਤ ਭੂਸ਼ਣ ਦੇ ਟਵੀਟ ਨੇ ਦੇਸ਼ ਨੂੰ ਕਿਹੜੇ ਟਰੈਕ 'ਤੇ ਖੜਾ ਕੀਤਾ? ਚੰਨੀ ਸਾਹਿਬ, ਸਰ ਲਾਸਟ ਕਮੈਂਟ ਤੁਹਾਡਾ ਚਾਹੀਦਾ। ਚੰਨੀ ਸਾਹਿਬ, ਸਰ ਸਵਾਲ ਇਹ ਹੈਗਾ ਕਿ ਰਾਜੀਵ ਗੁਦਾਰਾ ਸਾਹਿਬ ਨੇ ਕਿਹਾ ਇਸ ਵਿੱਚ ਪੋਲੀਟੀਕਲ ਬੈਕਿੰਗ ਹੈ। ਚੰਨੀ ਸਾਹਿਬ, ਉਸ ਦੇ ਨਾਲ ਮੈਂ ਸਵਾਲ ਅਟੋਰਨੀ ਜਨਰਲ ਦਾ ਵੀ ਕਰ ਲਿਆ, ਤੁਸੀਂ ਸਾਰਾ ਕੁਝ ਸੁਣ ਲਿਆ, ਹੁਣ ਸਰ ਬੀਜੇਪੀ ਦਾ ਸਟੈਂਡ ਬਦਲੇਗਾ ਜਾਂ ਉਹੀ ਸਟੈਂਡ ਹੈ ਜਿਹੜਾ ਤੁਹਾਡਾ ਪਹਿਲਾਂ ਸੀ? ਨਹੀਂ, ਮੈਂ ਇੱਕ ਪਹਿਲੀ ਗੱਲ ਤਾਂ ਇਹ ਕਹਾਂਗਾ ਕਿ ਇਹਨਾਂ ਨੇ ਕਿਹਾ ਕਿ ਆਲੋਚਨਾ ਜਿਹੜੀ ਹੈਗੀ ਹੈ ਉਹ ਜਦੋਂ ਫੈਸਲਾ ਹੋ ਜਾਂਦਾ ਉਦੋਂ ਹਰੇਕ ਫੈਸਲੇ ਦੀ ਆਲੋਚਨਾ ਹੁੰਦੀ ਹੈ, ਟਿੱਪਣੀ ਹੁੰਦੀਆਂ ਨੇ, ਡਿਸਕਸ਼ਨ ਹੁੰਦੀਆਂ ਨੇ। ਉਹ ਜ਼ਰੂਰੀ ਨਹੀਂ ਵੀ ਹਰ ਬੰਦਾ ਉਸ ਫੈਸਲੇ ਮੰਨਦਾ, ਔਰ ਤੁਸੀਂ ਲਾਰਜਰ ਬੈਂਚ ਅਗਲੀ ਜਾਂ ਉਸ ਤੋਂ ਉੱਪਰਲੀ ਕੋਰਟ ਦੇ ਵਿੱਚ ਜਾਂਦੇ, ਫੈਸਲੇ ਹਮੇਸ਼ਾ ਇੱਦਾਂ ਹੀ ਚੱਲਦੇ। ਦੂਸਰੀ ਗੱਲ ਜਿਹੜੀ ਇਹ ਪੋਲੀਟਿਕਸ ਦੀ ਗੱਲ ਕਰ ਰਹੇ ਨੇ, ਜਿਹੜੀ ਬੀਜੇਪੀ ਪਾਰਟੀ ਹੈਗੀ ਆ ਉਹ ਸਮਰੱਥ ਹੈ ਹਰ ਆਪਦੇ ਮਸਲੇ ਨੂੰ ਸੁਲਝਾਉਣ ਵਾਸਤੇ ਇੰਡੀਪੈਂਡੈਂਟਲੀ ਪੋਲੀਟੀਕਲੀ। ਉਹ ਕੋਈ ਕਿਸੇ ਕੋਰਟ ਦਾ ਸਹਾਰਾ ਲੈ ਕੇ ਕੋਈ ਸੈਟਲਮੈਂਟ ਨਹੀਂ, ਕਿਸੇ ਸਕੋਰ ਸੈਟਲ ਨਹੀਂ ਹੋਏਗਾ, ਔਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਹਨਾਂ ਨੇ ਐਗਜ਼ਾਮਪਲ ਦਿੱਤੀਆਂ। ਚੰਨੀ ਸਾਹਿਬ, ਉਹਨਾਂ ਨੇ ਐਗਜ਼ਾਮਪਲ ਦਿੱਤੀਆਂ, ਜਸਟਿਸ ਲੋਹਾ ਦਾ ਮਾਮਲਾ, ਉਹਨਾਂ ਲੋਹਾ ਦਾ ਮਾਮਲਾ ਦੱਸਿਆ, ਹੋਰ ਕਈ ਮਾਮਲੇ ਦੱਸਿਆ ਸਰ, ਜਿਹੜੇ ਸਰਕਾਰ ਦੇ ਲਈ, ਜਿਹੜੇ ਸਰਕਾਰ ਦੇ ਲਈ ਬੜੀ ਦੁਵਿਧਾ ਖੜੀ ਕਰ ਰਹੇ ਆ ਸਰ, ਉਹਨਾਂ ਨੇ ਐਗਜ਼ਾਮਪਲ ਦਿੱਤੀਆਂ ਨਾਲ ਗੁਦਾਰਾ ਸਾਹਿਬ ਨੇ। ਚੰਨੀ ਸਾਹਿਬ, ਨਹੀਂ ਨਹੀਂ, ਉਹ ਦੇਖੋ ਜਿਹੜੀ ਹਰ ਕੋਰਟ ਨੂੰ, ਹਰ ਬੰਦੇ ਨੂੰ, ਅਦਾਲਤ ਨੂੰ ਫੈਸਲਾ ਕਰਨ ਦਾ ਹੱਕ ਹੈ, ਹੁੰਦਾ ਹੈਗਾ, ਉਹ ਅੱਗੇ ਫੈਸਲੇ ਚੈਲੇਂਜ ਹੋ ਜਾਂਦੇ ਨੇ, ਪਰ ਕੋਈ ਉਹਦੇ ਚੋਂ ਪੋਲੀਟੀਕਲ ਐਡਵਾਂਟੇਜ ਜਾਂ ਕੋਈ ਪੋਲੀਟੀਕਲ ਕੰਪਲਸ਼ਨ ਜਾਂ ਪੋਲੀਟੀਕਲੀ ਕਿਸੇ ਨੂੰ। ਚਲੋ ਚੰਨੀ ਸਾਹਿਬ, ਇੱਕ ਚੀਜ਼ ਸਾਫ਼ ਕਰ ਦਿਓ ਸਰ, ਪ੍ਰਸ਼ਾਂਤ ਭੂਸ਼ਣ ਤੁਹਾਡੇ ਪੋਲੀਟੀਕਲ ਟਾਰਗੇਟ ਤਾਂ ਨਹੀਂ ਹੈਗੇ? ਬਿਲਕੁਲ ਨਹੀਂ ਹੈ, ਔਰ ਸਰਕਾਰ ਨੇ ਉਹ ਤੋਂ ਕੁਛ ਨਹੀਂ ਕਰਾਉਣਾ, ਕੁਛ ਨਹੀਂ ਲੈਣਾ। ਚਲੋ, ਔਰ ਕੋਈ ਗੱਲ ਨਹੀਂ ਹੈਗੀ ਫਿਰ, ਨਹੀਂ ਨਹੀਂ, ਫਿਰ ਜਿਹੜਾ ਸਾਡਾ ਅਟਾਰਨੀ ਜਨਰਲ ਹੈ ਕੇ ਕੇ ਵੇਨੁਗੋਪਾਲ, ਉਹ ਕਿਹੜਾ ਸਟੇਟਮੈਂਟ ਦਿੰਦੇ? ਮੈਂ ਤਾਂ ਪਹਿਲਾਂ ਕ੍ਰੋਸ ਕੁਐਸਚਨ ਕਰ ਚੁੱਕੇ ਹਾਂ ਸਰ, ਮੈਂ ਪਹਿਲਾਂ ਕਰ ਚੁੱਕੇ ਹਾਂ ਸਵਾਲ ਇਹ। ਸੋ ਇਸ ਕਰਕੇ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਟਸ ਅ ਮੈਟਰ, ਮੈਂ ਪਹਿਲਾਂ ਵੀ ਕਿਹਾ ਸੀਗਾ, ਬਿਟਵੀਨ ਦੀ ਕੰਟੈਮਨਰ ਐਂਡ ਦਾ ਕੋਰਟ, ਨੰਬਰ 1। ਨੰਬਰ 2, ਜਿਹੜੀ ਸਾਡੀ ਫਰੀਡਮ ਆਫ ਸਪੀਚ ਹੈਗੀ ਆਰਟੀਕਲ 19(1)(a) ਦੇ ਵਿੱਚ ਲਿਖਿਆ ਹੈਗਾ, ਉਹ ਕੁਆਲੀਫਾਈਡ ਹੈਗੀ ਹੈ। ਐਬਸੋਲੂਟਲੀ। ਚੰਨੀ ਸਾਹਿਬ, ਇੱਕ ਲਾਸਟ ਆਰਗੂਮੈਂਟ ਮੈਨੂੰ ਸਰ ਹੋਰ ਦੇ ਦਿਓ, ਇੱਕ ਲਾਸਟ ਆਰਗੂਮੈਂਟ ਮੈਨੂੰ ਹੋਰ ਦੇ ਦਿਓ ਚੰਨੀ ਸਾਹਿਬ, ਇੱਕ ਮਿੰਟ ਮਿਸਟਰ ਗੁਦਾਰਾ, ਇੱਕ ਮਿੰਟ ਪਲੀਜ਼ ਗੁਦਾਰਾ ਸਾਹਿਬ, ਪਲੀਜ਼ ਚੰਨੀ ਸਾਹਿਬ, ਇੱਕ ਲਾਸਟ ਆਰਗੂਮੈਂਟ ਮੈਨੂੰ ਸਰ ਦੇ ਦਿਓ। ਤੁਸੀਂ ਬੀਜੇਪੀ ਇਹ ਡਿਮਾਂਡ ਕਰਦੀ ਹੈ ਕਿ ਪ੍ਰਸ਼ਾਂਤ ਭੂਸ਼ਣ ਦਾ ਟਰੈਕ ਰਿਕਾਰਡ ਹੈ ਉਹ ਦੇਖਿਆ ਜਾਣਾ ਚਾਹੀਦਾ ਅਤੇ ਉਸ ਤੋਂ ਬਾਅਦ ਸਜ਼ਾ 'ਤੇ ਫੈਸਲਾ ਹੋਣਾ ਚਾਹੀਦਾ, ਡਿਮਾਂਡ ਕਰਦੀ ਬੀਜੇਪੀ? ਚਲੋ ਠੀਕ ਠੀਕ, ਤੁਹਾਡੀ ਲਾਈਨ ਕਲੀਅਰ ਹੋ ਗਈ ਸਰ। ਕਿੰਗਰਾ ਸਾਹਿਬ, ਸਰ ਲਾਸਟ ਮਿੰਟ ਤੁਹਾਡਾ ਚਾਹੀਦਾ ਸਰ, ਇਹ ਬੜਾ ਸਾਫ਼ ਹੋ ਚੁੱਕਿਆ ਕਿ ਪ੍ਰਸ਼ਾਂਤ ਭੂਸ਼ਣ ਦਾ ਜਿਹੜਾ ਟਰੈਕ ਰਿਕਾਰਡ ਸੀਗਾ ਉਸ ਦੇ ਕਰਕੇ ਪੋਲੀਟੀਕਲ ਬੈਕਿੰਗ ਹੈ, ਗੁਦਾਰਾ ਸਾਹਿਬ ਇਹ ਇਲਜ਼ਾਮ ਲਾ ਰਹੇ ਹੈ, ਹਜੇ ਵੀ ਕਾਂਗਰਸ ਸਰ ਡਿਨਾਇਲ ਮੋਡ ਵਿੱਚ ਹੈ, ਕਾਂਗਰਸ ਇਸ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੂਗੀ? ਨਹੀਂ ਨਹੀਂ, ਕਾਂਗਰਸ ਡਿਨਾਇਲ ਮੋਡ 'ਤੇ ਬਿਲਕੁਲ ਨਹੀਂ ਹੈ। ਇਹਦੇ ਵਿੱਚ ਸੱਚਾਈ ਇਹ ਹੈ ਕਿ ਸਾਨੂੰ ਕੁਛ ਚੀਜ਼ਾਂ ਜਿਹੜੀਆਂ ਉਹਨੂੰ ਪੁਨਰ ਵਿਚਾਰ ਕਰਨਾ ਪਵੇਗਾ ਕਿ ਭਾਰਤ ਦੀਆਂ ਸਾਰੀਆਂ ਸੰਸਥਾਵਾਂ ਦੀ ਆਲੋਚਨਾ ਨੂੰ ਕੰਟੈਂਪਟ ਮੰਨਿਆ ਜਾਵੇ ਕਿ ਉਸ ਆਲੋਚਨਾ ਦੇ ਉੱਤੇ ਡਿਸਕਸ਼ਨ ਕਰਕੇ ਇਵੋਲਵ ਨਾ ਕੀਤਾ ਜਾਵੇ ਉਸ ਸੰਸਥਾ ਨੂੰ, ਕਿ ਟ੍ਰਾਂਸਪੇਰੈਂਸੀ ਨਾ ਦਿੰਦੀ ਜਾਵੇ, ਕਿ ਰੋਸਟਰ ਦੇ ਵਿੱਚ ਜੱਜਸ ਨੇ ਨਹੀਂ ਆਖਿਆ ਸੀਗਾ ਕਿ ਹੇਰਾਫੇਰੀਆਂ ਹੋਈਆਂ, ਕਿ ਰੋਸਟਰ ਕਿਉਂ ਉਸ ਵੇਲੇ ਜੱਜਸ ਦੇ ਉੱਤੇ ਕੰਟੈਂਪਟ ਕਿਉਂ ਨਹੀਂ ਲਾਇਆ ਗਿਆ? ਉਹਨਾਂ ਚਾਰਾਂ ਜੱਜਸ ਦੇ ਉੱਤੇ ਕੰਟੈਂਪਟ ਲੱਗਣਾ ਚਾਹੀਦਾ ਸੀ।
उन्होंने प्रेस कॉन्फ्रेंस दे विच कह के सुप्रीम कोर्ट दे उल्ट बोले हो, चीफ जस्टिस दे उल्ट बोले है। व्हाई द कंटेंप्ट पिटीशन वाज नॉट फाइल्ड अगेंस्ट दोज जजेस, जदों के हाई कोर्ट दे एक जज दे अगेंस्ट कंटेंप्ट पिटीशन हो गया सीगा जस्टिस कानन दे अगेंस्ट। सो इस करके ये तो देखने वाली गल है कि तुम ये नहीं कह सकते मर जा चिड़िए ज्यों जा चिड़िए, या तो चिड़िए मर जा या चिड़िए ज्यों जा, यू विल हैव टू टेक अ स्टैंड। कांग्रेस सर, कांग्रेस स्टैंड की है किंगरा साहब, कांग्रेस स्टैंड की है, कांग्रेस दा स्टैंड इक्को ही है भारत दे विच, जस्टिस शुड बी डिलीवर्ड इवन टू प्रशांत भूषण, ठीक है, ही इज नॉट गिल्टी, ही इज नॉट गिल्टी, ठीक है सर, ठीक है। अरजीत दरा साहब लास्ट कमेंट सर थोड़ा चाहिए, मेरा सर सवाल यह है ਤੁਸੀਂ ਲੀਗਲੀ ਇਸ ਲੜਾਈ ਨੂੰ ਲੜਨ ਦੀ ਬਜਾਏ ਪੋਲੀਟੀਕਲ ਇਸ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਅਰਜੀਬ ਦਾਰਾ ਤੁਹਾਡੇ ਤੇ ਵੀ ਇਲਜ਼ਾਮ ਲੱਗ ਰਿਹਾ। ਸਰ ਇਲਜ਼ਾਮ ਦਾ ਬਹੁਤ ਸਵਾਗਤ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਕਰਦੇ ਹਾਂ, ਤੁਸੀਂ ਕਿਹਾ ਪੋਲੀਟੀਕਲੀ ਰਾਜਨੀਤਿਕ ਬੈਕਿੰਗ ਹੈ, ਬੈਕਿੰਗ ਦਾ ਕੋਈ ਮੈਂ ਨਾ ਬੈਕਿੰਗ ਦੀ ਗੱਲ ਕੀਤੀ, ਮੈਂ ਰਾਜਨੀਤਿਕ ਵਿਚਾਰ ਦੀ ਬੈਕਿੰਗ ਦੀ ਗੱਲ ਕੀਤੀ ਹੈ, ਠੀਕ ਹੈ। ਬੈਕਿੰਗ ਦਾ ਮਤਲਬ ਹੁੰਦਾ ਕੋਈ ਪਾਰਟੀ ਉਹਨੂੰ ਕਹਿ ਰਹੀ ਹੈ ਕਿਸੇ ਨੂੰ ਤੇ ਉਸ ਤਰ੍ਹਾਂ ਫੈਸਲਾ ਕਰ ਰਿਹਾ, ਤੁਸੀਂ ਸਰ ਕਹਿ ਰਹੇ ਸੀਗੇ, ਤੁਸੀਂ ਸਰ ਕਹਿ ਰਹੇ ਸੀਗੇ ਕਿ ਟਵੀਟ ਰੀਟਵੀਟ ਕੀਤੇ ਜਾ ਰਹੇ ਆ, ਇਹਦਾ ਮਤਲਬ ਕੀ ਹੈ ਸਰ? ਸੁਣ ਲਓ ਨਾ, ਜਿਹੜਾ ਮੈਂ ਕਿਹਾ ਸੀ ਕਿ ਇੱਕ ਰਾਜਨੀਤੀ ਹੈ ਜਿਹੜੇ ਕਮਜ਼ੋਰ ਤਬਕਾ ਹੈ ਉਹਦੀ ਗੱਲ ਚੁੱਕਣ ਵਾਲੇ ਬੰਦਿਆਂ ਨੂੰ ਰੋਕ ਦਿੱਤਾ ਜਾਵੇ, ਇਸ ਕਰਕੇ 2009 ਦਾ ਕੇਸ ਵੀ ਉੱਠ ਜਾਂਦਾ ਹੈ, ਇਸ ਕੇਸ ਦੇ ਵਿੱਚ ਵੀ ਛੇਤੀ ਨਾਲ ਕੰਮ ਹੁੰਦਾ ਹੈ। ਦੂਜੀ ਗੱਲ, ਇਹ ਗੱਲ ਬੈਂਚ ਦੇ ਵਿੱਚ ਕੋਰਟ ਦੇ ਵਿੱਚ ਬਹਿਸ ਕਰਦੇ ਹੋਏ ਦੁਸ਼ਯੰਤ ਦਵੇ ਨੇ ਕਿਹਾ ਕਿ ਇਹ ਕਿਉਂ ਹੁੰਦਾ ਹੈ ਕਿ ਸੰਵੇਦਨਸ਼ੀਲ ਜਿਹੜੇ ਕੇਸ ਨੇ, ਪੋਲੀਟੀਕਲੀ ਜਿਹੜੇ ਸੈਂਸਿਟਿਵ ਕੇਸ ਨੇ, ਉਹ ਇੱਕੋ ਹੀ ਬੈਂਚ ਕੋਲ ਕਿਉਂ ਆਉਂਦੇ, ਬੈਂਚ ਕੋਲ ਕਿਉਂ ਜਾਂਦੇ, ਕਿਉਂ ਨਹੀਂ ਜਾਂਦੇ, ਇਹ ਸਵਾਲ ਉੱਥੇ ਕਿਹਾ ਗਿਆ, ਮੈਂ ਕੋਈ ਨਵੀਂ ਗੱਲ ਨਹੀਂ ਕਹਿ ਰਿਹਾ, ਠੀਕ ਹੈ। ਦੂਜੀ ਗੱਲ, ਜਿਹੜਾ ਇਹ ਗੱਲ ਤੁਸੀਂ ਕਰ ਰਹੇ ਹੋ, ਪ੍ਰਸ਼ਾਂਤ ਭੂਸ਼ਣ ਨੇ ਬਹੁਤ ਇਸ ਕੇਸ 'ਚ ਨਹੀਂ, ਇਸ ਤੋਂ ਪਹਿਲਾਂ ਵੀ ਪ੍ਰਸ਼ਾਂਤ ਭੂਸ਼ਣ ਕਹਿ ਚੁੱਕੇ ਨੇ ਜਸਟਿਸ ਮਿਸ਼ਰਾ ਦੀ ਕੋਰਟ ਦੇ ਵਿੱਚ ਕਿ ਮੈਂ ਮੇਰਾ ਕੇਸ ਤੁਸੀਂ ਨਾ ਸੁਣੋ, ਇਸ ਕੇਸ ਦੇ ਵਿੱਚ ਵੀ ਉਹਨਾਂ ਨੇ ਸ਼ੰਕਾ ਜ਼ਾਹਿਰ ਕੀਤੀ ਕਿ ਮੈਨੂੰ ਪੂਰਾ ਵਿਸ਼ਵਾਸ ਨਹੀਂ ਕਿ ਮੈਨੂੰ ਤੁਹਾਡੇ ਰਹਿੰਦੇ ਨਿਆਂ ਮਿਲ ਸਕੇਗਾ, ਇਹ ਉਹਨਾਂ ਲਿਖ ਕੇ ਦਿੱਤਾ, ਉਸ ਤੋਂ ਬਾਅਦ ਵੀ ਬੈਂਚ ਨੇ ਕੇਸ ਸੁਣਿਆ ਇਹ ਸਾਰੀ ਗੱਲਾਂ ਨੂੰ। ਤੀਜੀ ਗੱਲ, ਜਿਹੜਾ ਚੰਨੀ ਸਾਹਿਬ ਨੇ ਕਿਹਾ ਬੀਜੇਪੀ ਦੇ ਟਾਰਗੇਟ ਤੇ ਨਹੀਂ ਗਏ, ਮੈਂ ਤੁਹਾਨੂੰ ਯਾਦ ਕਰਾ ਦਿਆਂ ਤੇਜਿੰਦਰ ਬੱਗਾ ਨਾਂ ਦਾ ਇੱਕ ਵਿਅਕਤੀ ਪ੍ਰਸ਼ਾਂਤ ਭੂਸ਼ਣ ਦੇ ਚੈਂਬਰ ਦੇ ਵਿੱਚ ਜਾ ਕੇ ਮਾਰਕੁੱਟ ਕਰਦਾ ਹੈ, ਉਹਦੇ ਖਿਲਾਫ ਮਾਮਲਾ ਬਣਦਾ ਨਹੀਂ ਬਣਦਾ, ਬਾਅਦ ਦੇ ਵਿੱਚ ਬੀਜੇਪੀ ਆਪਦਾ ਸਪੋਕਸਪਰਸਨ ਉਹਨੂੰ ਬਣਾਉਂਦੀ ਹੈ, ਉਹਨੂੰ ਤਵੱਜੋ ਦਿੰਦੀ ਹੈ, ਉਸ ਤੋਂ ਬਾਅਦ ਤੇਜਿੰਦਰ ਬੱਗਾ ਲੀਡਰ ਬਣ ਕੇ ਉੱਭਰਦਾ ਹੈ। ਇਸ ਘਟਨਾ ਤੋਂ ਜਿਹੜਾ ਲੀਡਰ ਬਣਦਾ ਹੋਵੇ ਉਹਨੂੰ ਲੀਡਰ ਬਣਾਇਆ ਜਾਂਦਾ ਹੋਵੇ, ਇਹਦਾ ਮੈਸੇਜ ਬਹੁਤ ਸਾਫ਼ ਹੈ। ਤੇ ਟਾਰਗੇਟ ਤੇ ਕਿਉਂ ਹੈਗਾ ਪੀਐਮ ਕੇਅਰਸ ਫੰਡ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਉਹਦਾ ਫੰਡ ਦਿੱਤਾ ਜਾਵੇ ਜਿਹਨੂੰ ਪਬਲਿਕ ਟਰੱਸਟ ਕਹਿ, ਤੁਸੀਂ ਕਹਿ ਰਹੇ ਹੋ ਪ੍ਰਸ਼ਾਂਤ ਭੂਸ਼ਣ ਦੇ ਮਾਮਲੇ ਦੇ ਵਿੱਚ ਪੋਲੀਟੀਕਲ ਬੈਕਿੰਗ ਨਹੀਂ ਹੈਗੀ, ਪਰ ਪ੍ਰਸ਼ਾਂਤ ਭੂਸ਼ਣ ਪੋਲੀਟੀਕਲੀ ਟਾਰਗੇਟ ਹੈਗੇ ਆ। ਸਰ ਪੋਲੀਟੀਕਲੀ ਟਾਰਗੇਟ ਨੇ ਇਸ ਫੈਸਲੇ ਦੇ ਵਿੱਚ ਵੀ, ਇੱਕ ਪੋਲੀਟੀਕਲ ਆਈਡੀਆ ਜਿਹੜਾ ਹੈ ਉਹ ਮੈਟਰ ਕਰ ਰਿਹਾ, ਇਹਨੂੰ ਬਿਲਕੁਲ ਪਹਿਚਾਣ ਦੀ ਲੋੜ ਹੈ। ਜਿਹੜੇ ਜੱਜ ਸਾਹਿਬ ਨੇ ਕਿਹਾ ਸੀ ਕੁਛ ਦਿਨ ਪਹਿਲਾਂ ਕਿ ਪ੍ਰਧਾਨ ਮੰਤਰੀ ਦੀ ਤਾਰੀਫ ਕੀਤੀ ਸੀ ਨਰਿੰਦਰ ਮੋਦੀ ਦੀ ਪੋਲੀਟੀਕਲ ਬਿਲਕੁਲ ਓਪਨ ਦੇ ਵਿੱਚ, ਜਿਹਦੇ ਵਿੱਚ ਬਹੁਤ ਰੋੜਾ ਪਿਆ ਸੀ, ਉਹੀ ਜੱਜ ਬਹਿ ਕੇ ਇਹ ਕਹੇ ਕਿ 6 ਸਾਲ ਦੀ ਗੱਲ ਬਾਰੇ ਮੈਂ ਕੋਈ ਫੈਸਲਾ ਨਹੀਂ ਕਰਨਾ ਕਿਉਂਕਿ ਪੋਲੀਟੀਕਲ ਮੰਚ ਨਹੀਂ ਬਣਾਉਣਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਉਸੇ ਬੈਂਚ ਨੇ ਆਪਦੇ ਫੈਸਲੇ ਦੇ ਵਿੱਚ ਐਮਰਜੈਂਸੀ ਬਾਰੇ ਟਿੱਪਣੀ ਕੀਤੀ ਹੈ, ਐਮਰਜੈਂਸੀ ਬਾਰੇ ਟਿੱਪਣੀ ਕਰਕੇ ਮੇਰੀ ਨਜ਼ਰ ਦੇ ਵਿੱਚ ਉਹਨਾਂ ਨੇ ਠੀਕ ਗੱਲ ਕਹੀ, ਉਹ ਡਾਰਕ ਟਾਈਮਸ ਇੰਡੀਆ ਦੀ ਲੋਕਤੰਤਰ ਦੇ ਵਿੱਚ, ਪਰੰਤੂ ਉਹਦੇ ਬਾਰੇ ਕੋਈ ਬਹਿਸ ਨਹੀਂ ਸੀ ਹੋ ਰਹੀ, ਠੀਕ ਹੈ, ਇਸ਼ੂ ਨਹੀਂ ਸੀ ਤਾਂ, ਜਿਹੜਾ ਇਸ਼ੂ ਸੀਗਾ ਜਿਹੜਾ ਕੰਟੈਂਟ ਜਿਹੜੀ ਟਵੀਟ ਤੇ ਹੋਇਆ ਉਹ ਟਵੀਟ ਦੇ ਵਿੱਚ ਲਿਖਿਆ ਗਿਆ ਕਿ 6 ਸਾਲਾਂ ਦੇ ਵਿੱਚ ਭਾਰਤ ਦੇ ਲੋਕਤੰਤਰ ਦਾ ਕਹਿਣ ਹੋਇਆ ਹੈ, ਇਹਦੇ ਵਿੱਚ ਜੱਜਾਂ ਨੇ ਪ੍ਰਕਾਸ਼ ਕਾਰਡ ਰੋਲ ਲਿਖਣਗੇ ਜਾਂ ਸੀਜੀਆਈ ਦਾ ਰੋਲ ਲਿਖਣਗੇ, ਠੀਕ ਹੈ, ਠੀਕ ਹੈ ਸੀਗਾ ਸਰ, 6 ਸਾਲ ਬਾਰੇ ਗੱਲ ਨਹੀਂ ਕੀਤੀ ਉਹਨਾਂ ਨੇ, 75 ਬਾਰੇ ਗੱਲ ਕਰਤੀ। ਗੁਦਾਰਾ ਸਾਹਿਬ ਤੁਸੀਂ ਕਹਿ ਰਹੇ ਸੀ ਟਵੀਟ ਨੂੰ ਰੀਟਵੀਟ ਕੀਤਾ ਜਾ ਰਿਹਾ ਇੱਕ ਬੀਜੇਪੀ ਦੇ ਵੱਡੇ ਲੀਡਰ ਵੱਲੋਂ, ਇਹ ਪੋਲੀਟੀਕਲ ਬੈਕਿੰਗ ਵਾਲਾ ਸਵਾਲ ਤੋਂ ਤੁਸੀਂ ਨਹੀਂ ਨਹੀਂ ਉਹ ਤੇ ਸਟੈਂਡ ਕਰਦੇ ਪਏ ਸਰ? ਸਰ ਸਰ ਆਪ ਕੌਨ ਸੀ ਟਵੀਟ ਕੀ ਬਾਤ ਕਰ ਰਹੇ, ਬੀਜੇਪੀ ਕੇ ਲੀਡਰਸ ਕੀਆ ਜਾ ਰਿਹਾ ਹੈ? ਤੁਸੀਂ ਸਰ ਖੁਦ ਹੀ ਕਿਹਾ ਸੀਗਾ ਇਸ ਡਿਬੇਟ ਦੇ ਵਿੱਚ? ਨਹੀਂ ਕੀ ਕਿਹਾ ਸੀ ਸਰ? ਮੈਂ ਕਿਹਾ ਤੁਸੀਂ ਕਹਿ ਰਹੇ ਸੀਗੇ ਕਿ ਇੱਕ ਟਵੀਟ ਨੂੰ ਰੀਟਵੀਟ ਕੀਤਾ ਜਾ ਰਿਹਾ ਹੈ, ਉਹ ਟਵੀਟ ਟਵੀਟ ਹਾਂ ਕਿਹੜਾ ਟਵੀਟ? ਅਖਬਾਰ ਦੇ ਵਿੱਚ ਛਪਦਾ ਉਹ ਇੱਕ ਤਰ੍ਹਾਂ ਦੀ ਗੱਲ ਹੈ, ਬਟ ਮੈਂ ਇਹ ਨਹੀਂ ਕਹਿ ਰਿਹਾ ਕਿ ਜੱਜ ਸਾਹਿਬ ਨੂੰ ਕਿਸੇ ਨੇ ਫੋਨ ਕਰਕੇ ਕਿਹਾ ਪੋਲੀਟੀਕਲ ਲੀਡਰ ਨੇ ਕਿ ਤੁਸੀਂ ਇਹ ਫੈਸਲਾ ਕਰੋ, ਠੀਕ ਹੈ, ਠੀਕ ਹੈ। ਜਿਹੜਾ ਸਰ ਤੁਸੀਂ ਵੀਡੀਓ ਕਾਨਫਰੰਸਿੰਗ ਵਾਲਾ ਸਵਾਲ ਚੁੱਕਿਆ ਸੀ ਨਾ,
उनके मैनू भी इन्ना कि सुनिया सी तां करके मैं सवाल वार बार पूछ रहा सीगा कि मैनू साफ हो जाए साढ़े दर्शकों भी साफ हो जाए पोलीटिकल बैकिंग ते पोलीटिकल टारगेटेड दे विच की फर्क हैगा। ठीक ठीक इस तरह दा पोलीटिकल विचार है कि बोलण वालेयां नू चुप करा दित्ता जावे बोलण दा स्पेस ना दित्ता जावे इस फैसले दे विचों बहुत साफ झलकदी है। चलो बहुत धन्यवाद बहुत बहुत धन्यवाद गुदारा साहब तुहाडा बहुत धन्यवाद। बोलण वालेयां च दम चाहीदा सिर वड़ दिंदे बोलण नाल चुप नहीं कीते। ठीक है बहुत धन्यवाद साहब दा सिर वड़ता सी। ठीक है गुदारा साहब बहुत धन्यवाद तुहाडा किंगरा साहब तुहाडा भी बहुत धन्यवाद चन्नी साहब तुहाडा भी बहुत धन्यवाद। ठीक है किंगरा साहब चन्नी साहब मैं तुहानूं वक्त घट दे सकिया मैनूं माफ करना तुहाडा तिन्नां मानां दा बहुत धन्यवाद करदे आ। प्रशांत दा ट्वीट किवें करिए ट्रीट अही सवाल कीता सी कि देश नूं कहिड़े ट्रैक ते खड़ा कीता। एक सवाल इस बहस दे विच उठ के आया उस सवाल दे नाल मैं इतफाक रखता मैं पहलां भी कहा सीगा देश दी राजनीति दे विच इस फैसले दा एक नवां आधार बनेगा उस नूं सानूं समझना पवेगा उस ट्रैक ते खड़ी है। पर सवाल लोकतंत्र दे विच बोलन दी आजादी दा विचारां दे आदान प्रदान दा उह सवाल असीं तुहाडे अगे रखिआ ते इह सवाल साडे सारिआं दे लई है भई प्रशांत भूषण दा ट्वीट किवें करिए ट्रीट। इह सवाल उहनां चारां खंभिआं दे अगे खड़ा कि किवें इस नूं ट्रीट करिए क्योंकि साडा मीडिया मैं तां आपदे भाईचारे दी गल कर रिहा उस नूं समझ नहीं आ रहा कि इस मुद्दे नूं ट्रीट किवें कीता जावे इस मुद्दे ते की पेश कीता जावे की दिखाया जावे समझ नहीं आ रहा। जिन्हां नूं नहीं समझ आ रहा आप इकट्ठे बैठते हैं सिर जोड़ते हैं समझने की कोशिश करते हैं पर देश की जनता को सानू दसना पवेगा कि ट्वीट न ट्रीट किवें करना ट्वीट न रीट्वीट किवें करना जे असी नहीं दस सकते इहदा मतलब असी भी अपनी जिम्मेवारी तो भज रहे हैं सानू अपनी जिम्मेवारी समझनी पवेगी। बहुत धन्यवाद।